मान जो गुरु स्वारे हो, वाहगुरु जी का खालसा, वाहगुरु जी की फतेह। सिख मिशन कॉलेज वालों SMC गुरमत क्लास USA विच आप सारे नु जी आया, सारे का स्वागत है। अज का साडा विशा सेवा दे पुंज, ना को बैरी नहीं बगाना, सगल संग हमको बनियाई। गुरु पातशाह की बाणी के संदेश को अपने जीवन च लागू करने वाले भाई कन्हैया जी के जीवन की विचार असं आप जी सांझी कर रहे हैं। ये विचारों की सांझ वीर मनमोहन सिंह जी साडे नाल कर रहे हैं। पुंछ तो बेनती कर रहे हैं वीर मनमोहन सिंह जी, कृपा करो भाई कन्हैया जी के जीवन बारे, उन्हों दी सेवावां बारे साडे नाल विचार सांझे करो जी। वाहगुरु जी का खालसा, वाहगुरु जी की फतह। ओंकार सतनाम कर्ता पुरख निरभाओ निरवैर अकाल मूरत अजूनी सैभंग गुर प्रसाद वाहे गुरु वाहे गुरु वाहे गुरु वाहे गुरु वाहे गुरु जी का खालसा वाहे गुरु जी की फतेह। सन्मान योग गुरु रूप साध संगत जी गुरभागी हो जो कि इस ऑनलाइन क्लास के विच हाजिरी भर के जीवन का कुछ कुछ समा लाहे विच ला रहे हो। जो एक उपराला है कि असी घर बैठे ही गुरमत की सही जानकारी गुरबाणी का जो साडे वास्ते ज्ञान है सिख इतिहास महान गुरसिखां दियां जीवनियां अते सिख धर्म के जो सुनहरी आदर्श ते असूल हैं उन्हां तों जानकारी हासिल कर सकीए। सो अज दी इस क्लास के अंदर जो विशा है वो एक महान गुरसिख सेवा दे पुंज जिन्होंने इतिहास के अंदर एक निवेकली वक्री थान जो है बनाई है। सिख धर्म केवल हिंदुओं तो ही नहीं सगों विश्व के हर फिरके धर्म तो न्यारा ते निराला है। सिख पंथ का हर एक सिद्धांत दुनिया च एक वक्री हस्ती अते पहचान रखता है। सिखी खालसा पंथ अपनियां उच्चियां सुचियां न्यारियां जीवन जुगतां रीतां परंपरावां सिद्धांतां इन्हां दे कारण विश्व के इतिहास अते नक्शे ते एक वक्री महत्ता अते पहचान बनाई बैठा है। इस धर्म विच गुरु दसाए मार्ग ते चल के प्रवान चरण नूं चढ़न वाले हर गुरसिख दी अपनी वक्री ही महत्ता है, पहचान है। उन्हां दी अदुत्ती शख्सियत दा होर कोई सानी संसारक इतिहास विच मिलना जो है असंभव है। खेतर भावें सिमरन दा होवे, सेवा दा होवे, कुरबानी दा होवे, हुक्म मनन दा होवे, सुरमगति दा होवे, मनुखता दे भले लई आपा वारन दा होवे, सबर नाल जबर नूं जित्तण दा होवे, जालम जरवाणियां दी ताकत दी परवाह कीते बिना उन्हां विरुद्ध जूझण दा होवे, हर खेतर विच इस कौम दे मननहारियां ने गुरु पातशाहां दे उपदेशां सिद्धांतां ते चलदे होए वक्रे ही मारके अते मील पत्थर जो हन उह स्थापित कीते हन। जदों जदों भी जिथे जिथे भी महान सिखां दी जीवनियां नूं पढ़िया या वेख्या जांदा है हर निरपक हिरदा आप मुहारे बोल उठता है धन गुरु के सिख, धन सिख गुरु साहिबान, धन गुरु की सिक्खी। किसी भी महफल च बैठे हुए सोहरिद हिरदे वाले मनुखता प्रति दर्द रखने वाले निरपक इंसाफ पसंद लोकी
ਆਪ ਮੁਹਾਰੇ ਹੀ ਸਿੱਖਾਂ ਦੀ ਤਾਰੀਫ ਜੋ ਹੈ ਉਹ ਕਰਨ ਲੱਗ ਪੈਂਦੇ ਹਨ। ਅਤੇ ਖਾਸ ਕਰਕੇ ਜਦੋਂ ਸਿੱਖਾਂ ਦੀ ਤਾਰੀਫ ਇਹਨਾਂ ਦੇ ਸੁਨਹਿਰੀ ਅਸੂਲਾਂ ਉੱਚੇ ਸੁੱਚੇ ਜੀਵਨ ਕਾਰਨ ਹੁੰਦੀ ਹੈ ਤਾਂ ਗੱਲ ਵੱਖਰੀ ਹੈ ਕਿ ਫਿਰਕੂ ਸੋਚ ਦੇ ਲੋਕੀ ਇਹੋ ਜਿਹੀ ਤਾਰੀਫ ਤੋਂ ਜਲਨ ਮਹਿਸੂਸ ਕਰਦੇ ਹਨ। ਪਰ ਇਹ ਉਹਨਾਂ ਦੀ ਮਾਨਸਿਕਤਾ ਅਤੇ ਮਜਬੂਰੀ ਹੁੰਦੀ ਹੈ ਕਿਉਂਕਿ ਜੋ ਮੁਸ਼ਕਲ ਕਿਉਂਕਿ ਜੋ ਮੁਕਾਬਲਾ ਨਹੀਂ ਕਰ ਸਕਦੇ, ਬਰਾਬਰੀ ਨਹੀਂ ਕਰ ਸਕਦੇ ਅਤੇ ਕਿਸੇ ਦੀ ਤਾਰੀਫ ਸਿਫਤ ਕਰਨ ਦੇ ਗੁਣ ਵੀ ਨਹੀਂ ਰੱਖਦੇ ਜਾਂ ਸੁਣਨ ਦੇ ਗੁਣ ਨਹੀਂ ਰੱਖਦੇ ਤਾਂ ਕੁਦਰਤੀ ਤੌਰ ਤੇ ਉੱਤੇ ਈਰਖਾਲੂ ਬਣ ਜਾਂਦੇ ਹਨ, ਅੰਦਰੋਂ ਅੰਦਰ ਸੜਦੇ ਰਹਿੰਦੇ ਹਨ। ਪਰ ਸੋਨਾ ਸੋਨਾ ਹੀ ਹੁੰਦਾ ਹੈ, ਹੀਰੇ ਹੀਰੇ ਹੀ ਹਨ। ਪਿੱਤਲ ਅਤੇ ਬਲੋਲ ਜੇ ਮੁਕਾਬਲਾ ਨਹੀਂ ਕਰ ਸਕਦੇ ਤਾਂ ਉਹਨਾਂ ਦੇ ਸਾੜੇ ਨਾਲ ਸੋਨੇ ਅਤੇ ਹੀਰਿਆਂ ਦੀ ਕੀਮਤ ਕਦੀ ਘੱਟ ਨਹੀਂ ਜਾਂਦੀ। ਪਾਰਖੂ ਨਜ਼ਰਾਂ ਜੋਹਰੀ ਲੋਕ ਚੁੱਕ ਚੁੱਕ ਕੇ ਕੀਮਤ ਪਾਉਂਦੇ ਹਨ। ਸਿੱਖ ਇਤਿਹਾਸ ਵਿੱਚ ਵੀ ਇਹੋ ਜਿਹੇ ਅਨੇਕਾਂ ਹੀ ਗੁਰੂ ਕੇ ਅਨਮੋਲ ਹੀਰੇ ਮੋਤੀ ਹਨ ਜਿਨ੍ਹਾਂ ਨੇ ਗੁਰੂ ਸਿਧਾਂਤਾਂ ਗੁਰੂ ਹੁਕਮਾਂ ਨੂੰ ਸੱਚ ਸੱਚ ਕਰਕੇ ਮੰਨਦੇ ਹੋਏ ਜਦੋਂ ਆਪਣੇ ਜੀਵਨ ਨੂੰ ਗੁਰੂ ਆਸ਼ਿਆ ਅਨੁਸਾਰ ਜੀਵਿਆ ਤਾਂ ਫਿਰ ਨਾ ਸਿਰਫ ਉਹ ਦੁਨੀਆਂ ਦੇ ਇਤਿਹਾਸ 'ਚ ਬੇਸ਼ਕੀਮਤੀ ਮਹਾਨ ਗੁਰਸਿੱਖ ਵਜੋਂ ਜਾਣੇ ਗਏ ਸਗੋਂ ਗੁਰੂ ਪਾਤਸ਼ਾਹਾਂ ਦੀਆਂ ਖੁਸ਼ੀਆਂ ਦਾ ਪਾਤਰ ਬਣ ਕੇ ਸਦਾ ਲਈ ਗੁਰੂ ਕੇ ਖਜ਼ਾਨੇ ਗੁਰੂ ਕੀ ਤਿਜੋਰੀਆਂ ਦੇ ਕੀਮਤੀ ਹੀਰਿਆਂ ਦੇ ਰੂਪ ਵਿੱਚ ਹਿੱਸਾ ਬਣੇ ਹੋਏ ਹਨ। ਇਹੋ ਜਿਹੇ ਹੀ ਇੱਕ ਮਹਾਨ ਗੁਰੂ ਕੇ ਸਿੱਖ ਹੋਏ ਹਨ ਭਾਈ ਕਨ੍ਹਈਆ ਜੀ, ਜਿਨ੍ਹਾਂ ਦੀ ਅਦੁੱਤੀ ਸ਼ਖਸੀਅਤ ਦਾ ਕੋਈ ਸਾਨੀ ਇਤਿਹਾਸ 'ਚ ਨਹੀਂ ਮਿਲਦਾ। ਹਰ ਸਿੱਖ ਅਤੇ ਸਿੱਖ ਪੰਥ ਨੂੰ ਉਹਨਾਂ ਦੀ ਘਾਲਣਾ ਸਿਰਜੇ ਇਤਿਹਾਸ ਤੇ ਮਾਣ ਹੈ। ਜਦੋਂ ਵੀ ਕੋਈ ਗੁਰੂ ਕੇ ਉਸ ਮਹਾਨ ਸਿੱਖ ਦੇ ਜੀਵਨ ਬਾਰੇ ਸੁਣਦਾ ਹੈ ਤਾਂ ਆਪ ਮੁਹਾਰੇ ਹੀ ਬੋਲ ਉੱਠਦਾ ਹੈ, ਧੰਨ ਸਿੱਖੀ। ਉਹਨਾਂ ਦੇ ਅੰਦਰ ਤੇ ਬਾਹਰ ਗੁਰੂ ਹੀ ਝਲਕਦਾ ਸੀ, ਗੁਰੂ ਦੀ ਹੀ ਝਲਕ ਸੀ। ਅਤੇ ਸਿੱਖਾਂ ਦੇ ਮਹਾਨ ਜੀਵਨ ਤੋਂ ਸੇਧ ਲੈ ਕੇ, ਮਹਾਨ ਜੀਵਨ ਨੂੰ ਪੜ੍ਹ ਕੇ ਦੇਖ ਕੇ ਇਹ ਗੱਲ ਆਪ ਮੁਹਾਰੇ ਲੋਕੀ ਕਹਿੰਦੇ ਹਨ ਜੋ ਸੱਚ ਵੀ ਹੈ, ਪਰਾਇਆਂ ਦਾ ਅਨੁਮਾਨ ਸਿੱਖੀ ਮਹਾਨ। ਭਾਈ ਕਨ੍ਹਈਆ ਜੀ ਦਾ ਜਨਮ ਸੰਨ 1647 ਵਿੱਚ ਸੋਧਰਾ ਵਿਖੇ ਇਹ ਦਰਿਆ ਚਨਾਬ ਕਿਨਾਰੇ ਵਜ਼ੀਰਾਬਾਦ ਤੋਂ 5 ਮੀਲ ਤੇ ਹੈ ਅਤੇ ਇਸ ਦੇ 100 ਦਰਵਾਜ਼ੇ ਸਨ ਜਿਸ ਕਾਰਨ ਇਹਦਾ ਨਾਮ ਜੋ ਸੀ ਉਹ ਸੋਧਰਾ ਪਿਆ। ਇੱਥੇ ਇੱਕ 9 ਲੱਖਾ ਬਾਗ ਵੀ ਸੀ। ਇੱਥੇ ਪਿਤਾ ਨੱਥੂ ਰਾਮ ਜੀ ਦੇ ਘਰ ਇਹਨਾਂ ਦਾ ਜਨਮ ਹੋਇਆ। ਇਤਿਹਾਸਿਕ ਸਰੋਤਾਂ ਮੁਤਾਬਕ ਘਰ ਪਰਿਵਾਰ ਵਪਾਰੀ ਸੀ ਅਤੇ ਚੰਗੇ ਅਮੀਰਾਂ ਦੇ ਸ਼੍ਰੇਣੀ 'ਚ ਸੀ। ਕੁਝ ਇਤਿਹਾਸਿਕ ਸਰੋਤਾਂ ਮੁਤਾਬਕ ਨੱਥੂ ਰਾਮ ਜੀ ਇੱਕ ਚੰਗੇ ਵਪਾਰੀ ਸਨ ਅਤੇ ਸ਼ਾਹੀ ਫੌਜਾਂ ਦੀ ਰਸਦ ਪਾਣੀ ਜੋ ਸੀ ਉਹ ਸਪਲਾਈ ਕਰਿਆ ਕਰਦੇ ਸਨ। ਬੜਾ ਵਧੀਆ ਵਪਾਰ ਸੀ। ਕੁਝ ਇਤਿਹਾਸਕਾਰਾਂ ਮੁਤਾਬਕ ਭਾਈ ਨੱਥੂ ਜੀ ਜਰਨੈਲ ਅਮੀਰ ਸਿੰਘ ਮਸਾਹਿਬ ਦੇ ਦੀਵਾਨ ਮੈਨੇਜਰ ਸਨ ਤੇ ਫੌਜਾਂ ਦੇ ਵਿੱਚ ਰਸਦ ਪਾਣੀ ਦਾ ਵਪਾਰ ਵੀ ਕਰਦੇ ਸਨ। ਭਾਈ ਕਨ੍ਹਈਆ ਜੀ ਦਾ ਬਚਪਨ ਚੰਗੀ ਅਮੀਰੀ 'ਚ ਗੁਜ਼ਰ ਰਿਹਾ ਸੀ ਪਰ ਇਹਨਾਂ ਦਾ ਸੁਭਾਅ ਆਮ ਸੰਸਾਰਕ ਬੱਚਿਆਂ ਨਾਲੋਂ ਵੱਖਰਾ ਸੀ। ਇਹਨਾਂ ਦੀਆਂ ਜੇਬਾਂ 'ਚ ਪੈਸੇ ਹੁੰਦੇ ਜੋ ਉਸ ਵੇਲੇ ਕੌਡੀਆਂ ਹੋਇਆ ਕਰਦੀਆਂ ਸਨ ਤੇ ਇਹ ਰਸਤੇ ਚੱਲਦੇ ਜ਼ਰੂਰਤਮੰਦਾਂ 'ਚ ਵੰਡ ਦਿੰਦੇ। ਘਰ ਪਰਿਵਾਰ ਸੌਖਾ ਹੋਣ ਕਾਰਨ ਇਤਿਹਾਸਕ ਸਰੋਤਾਂ 'ਚ ਇਹ ਵੀ ਲੱਭਦਾ ਹੈ ਕਿ ਕਈ ਵਾਰ ਘਰ ਦੇ ਇਹਨਾਂ ਦੇ ਜੇਬਾਂ ਦੇ ਵਿੱਚ ਕੌਡੀਆਂ ਪਾ ਦਿੰਦੇ ਸਨ ਕਿ ਇਹ ਜਾ ਕੇ ਗਰੀਬਾਂ ਵਿੱਚ ਵੰਡਦੇ ਹਨ। ਉਹਨਾਂ ਦਿਨਾਂ 'ਚ ਹਾਕਮਾਂ ਦੀ ਦਰਿੰਦਗੀ ਅਤੇ ਜ਼ੁਲਮ ਵੀ ਸਿਖਰਾਂ 'ਚ ਹੋ ਰਿਹਾ ਸੀ। ਸ਼ਾਹੀ ਫੌਜਾਂ ਅਹਿਲਕਾਰ ਅਤੇ ਹਾਕਮਾਂ ਨਾਲ ਜੁੜੇ ਅਸਰ ਰਸੂਖ ਰੱਖਣ ਵਾਲੇ ਲੋਕੀ ਜੋ ਸਨ ਉਹ ਗਰੀਬ ਲੋਕਾਂ ਤੋਂ ਬੇਗਾਰ ਕਰਾਉਂਦੇ ਸਨ। ਉਹਨਾਂ ਨੂੰ ਪਕੜ ਲੈਣਾ, ਮੁਫ਼ਤ ਸਰਕਾਰੀ ਤੇ ਆਪਣੇ ਨਿੱਜੀ ਕੰਮ ਕਰਵਾਏ ਜਾਂਦੇ, ਭਾਰ ਸਮਾਨ ਚੁਕਵਾ ਕੇ ਇੱਕ ਥਾਂ ਤੋਂ ਦੂਜੀ ਥਾਂ ਲਿਜਾਇਆ ਜਾਂਦਾ, ਉਹਨਾਂ ਗਰੀਬਾਂ ਨੂੰ ਨਾ ਕੋਈ ਮਜ਼ਦੂਰੀ ਜਾਂ ਰਸਦ ਪਾਣੀ ਦਿੱਤਾ ਜਾਂਦਾ, ਨਾ ਕੁਝ ਖਾਣ ਨੂੰ ਦਿੱਤਾ ਜਾਂਦਾ, ਸਗੋਂ ਬਿਨਾਂ ਉਮਰ ਸਿਹਤ ਦਾ ਲਿਹਾਜ਼ ਕੀਤਿਆਂ ਉਹਨਾਂ ਤੋਂ ਕੰਮ ਲਿਆ ਜਾਂਦਾ ਅਤੇ ਨਾ ਨੁੱਕਰ ਕਰਨ ਜਾਂ ਕੁਝ ਮੰਗਣ ਤੇ ਕੁੱਟਿਆ ਵੀ ਜਾਂਦਾ, ਮਾਰਿਆ ਵੀ ਜਾਂਦਾ। ਬਿਮਾਰ, ਲਿੱਸਾ, ਬੱਚਾ ਕੋਈ ਵੀ ਨਹੀਂ ਸੀ, ਬਖਸ਼ਿਆ ਜਾਂਦਾ। ਇਹੋ ਜਿਹਾ ਜ਼ੁਲਮ ਦਾ ਸਮਾਂ ਸੀ ਤੇ ਇਹ ਸਭ ਦੇਖ ਕੇ ਭਾਈ ਕਨ੍ਹਈਆ ਜੀ ਨੂੰ ਬਹੁਤ ਤਕਲੀਫ਼ ਹੁੰਦੀ। ਉਹ ਅਮੀਰ ਘਰਾਣੇ ਦਾ ਰਸੂਖਦਾਰ ਪਰਿਵਾਰ ਚੋਂ ਹੋਣ ਦੇ ਬਾਵਜੂਦ ਵੀ ਰਸਤੇ ਦੇ ਵਿੱਚ ਖੜੇ ਹੋ ਜਾਂਦੇ ਅਤੇ ਫਿਰ ਕਿਸੇ ਬਜ਼ੁਰਗ, ਕਮਜ਼ੋਰ ਜਾਂ ਲਿਸੇ ਜੋ ਬਿਗਾਰੀ ਸੀ ਉਸਦਾ ਭਾਰ ਆਪਣੇ ਸਿਰ ਤੇ ਚੁੱਕ ਲੈਂਦੇ ਅਤੇ ਤੁਰ ਪੈਂਦੇ ਅਤੇ ਕੁਝ ਕੁ ਪਿੰਡ ਆ ਉਹਨਾਂ ਦੀ ਮਦਦ ਕਰਦੇ। ਉਹਨਾਂ ਦਾ ਜੋ ਸੀ ਭਾਰ ਚੁੱਕ ਕੇ ਆਪਣੇ ਸਿਰ ਦੇ ਉੱਤੇ ਥੋੜਾ ਜਿਹਾ ਪੇਂਡਾ ਉਹਨਾਂ ਦਾ ਜੋ ਸੀ ਉਹ ਕਰਵਾ ਦਿੰਦੇ। ਭਾਈ ਕਨ੍ਹਈਆ ਜੀ ਦੀਆਂ ਇਹਨਾਂ ਗੱਲਾਂ ਤੋਂ ਉਹਨਾਂ ਦੇ ਘਰ
ਜੋ ਸੀ ਉਹ ਪਤਾ ਚੱਲ ਗਿਆ, ਸੁਭਾਵਕ ਸੀ। ਜਦੋਂ ਵੀ ਕੋਈ ਉਹਨਾਂ ਦੇ ਘਰ ਇਸ ਬਾਰੇ ਦੱਸਦਾ ਤਾਂ ਮਾਤਾ ਪਿਤਾ ਦੁਖੀ ਹੁੰਦੇ। ਪਿਤਾ ਨੱਥੂ ਰਾਮ ਜੀ ਨੇ ਬਹੁਤ ਸਮਝਾਉਣ ਦਾ ਯਤਨ ਕੀਤਾ, ਨਾਰਾਜ਼ਗੀ ਵੀ ਜ਼ਾਹਿਰ ਕੀਤੀ, ਗੁੱਸਾ ਵੀ ਕੀਤਾ, ਸਮਝਾਇਆ ਕਿ ਬੇਟਾ ਤੇਰੀਆਂ ਇਹਨਾਂ ਹਰਕਤਾਂ ਕਰਕੇ ਸਮਾਜ ਸਾਡੀ ਬਦਨਾਮੀ ਹੁੰਦੀ ਹੈ, ਸਾਡਾ ਚੰਗਾ ਘਰ ਹੈ, ਅਸਰ ਰਸੂਖਦਾਰ ਹਾਂ, ਤੂੰ ਜਾ ਕੇ ਲੋਕਾਂ ਦਾ ਜੋ ਹੈ ਭਾਰ ਢਾਉਂਦਾ ਹੈ। ਸਾਡਾ ਘਰ ਸਮਾਜ ਅਮੀਰੀ ਕਰਕੇ ਜਾਣਿਆ ਜਾਂਦਾ ਹੈ, ਲੋਕੀ ਹੱਸਦੇ ਹਨ, ਮਜ਼ਾਕ ਕਰਦੇ ਹਨ। ਪਰ ਉਹਨਾਂ ਦਾ ਜਵਾਬ ਸੀ, ਪਿਤਾ ਜੀ ਮੈਂ ਮਜਬੂਰ ਲੋਕਾਂ ਦੀ ਮਦਦ ਕਰਕੇ ਕਰਦਾ ਹਾਂ, ਮੈਂ ਇਹਨਾਂ ਗਰੀਬ ਤੇ ਮਜਬੂਰ ਲੋਕਾਂ ਦੀ ਮਦਦ ਕਰਦਾ ਹਾਂ ਜਿਨ੍ਹਾਂ ਤੇ ਜ਼ੁਲਮ ਹੁੰਦਾ ਹੈ। ਲੋਕੀ ਭਾਵੇਂ ਹੱਸਣ ਪਰ ਪਰਮਾਤਮਾ ਹੱਸਦਾ ਨਹੀਂ, ਅੰਦਰੋਂ ਖੁਸ਼ ਹੁੰਦਾ ਹੈ। ਲੋਕੀ ਗੱਲਾਂ ਤੇ ਟੀਚਰਾਂ ਕਰਦੇ ਹਨ ਪਰ ਪਰਮਾਤਮਾ ਮੇਰੇ ਤੇ ਮਿਹਰ ਦੀ ਨਜ਼ਰ ਕਰਦਾ ਹੈ। ਪਿਤਾ ਜੀ ਸਮਝ ਗਏ ਕਿ ਇਸ ਦੇ ਅੰਦਰ ਮਨੁੱਖਤਾ ਪ੍ਰਤੀ ਪਿਆਰ, ਗਰੀਬਾਂ ਪ੍ਰਤੀ ਹਮਦਰਦੀ ਦੇ ਬੀਜ ਜੋ ਹਨ ਉਹ ਫੁੱਟ ਚੁੱਕੇ ਹਨ। ਪਿਤਾ ਜੀ ਨੇ ਕਹਿਣਾ ਬੰਦ ਕਰ ਦਿੱਤਾ ਤਾਂ ਮਾਤਾ ਨੇ ਸਮਝਾਉਣਾ ਸ਼ੁਰੂ ਕੀਤਾ। ਪਿਤਾ ਦੀ ਨਾਰਾਜ਼ਗੀ ਦੀ ਗੱਲ ਕਰਦਿਆਂ ਮਾਤਾ ਜੀ ਨੇ ਵੀ ਰੋਕਣ ਦਾ ਯਤਨ ਕੀਤਾ ਕਿ ਬੇਟਾ ਲੋਕੀ ਤੇ ਸ਼ਰੀਕਾ ਤਾਣੇ ਮਾਰਦਾ ਹੈ, ਅਸੀਂ ਲੋਕਾਂ ਨੂੰ ਕੀ ਕਹੀਏ। ਤਾਂ ਉਹਨਾਂ ਦਾ ਜਵਾਬ ਸੀ, ਮਾਤਾ ਜੀ ਹਰ ਘਰ ਵਿੱਚ ਸਿਆਣੇ ਬੱਚੇ ਵੀ ਹੁੰਦੇ ਹਨ, ਆਗਿਆਕਾਰੀ ਬੱਚੇ ਹੁੰਦੇ ਹਨ, ਅਤੇ ਕੋਈ ਇੱਕ ਅੱਧ ਜੋ ਹੈ ਉਹ ਮੱਧ ਬੁੱਧੀ ਤੇ ਕਮਲਾ ਵੀ ਹੁੰਦਾ ਹੈ। ਜਦੋਂ ਵੀ ਕੋਈ ਤੁਹਾਡੇ ਕੋਲ ਮੇਰਾ ਲਾਮਾ ਲੈ ਕੇ ਆਏ, ਕੋਈ ਤਾਨਾ ਦੇਵੇ, ਤੁਸੀਂ ਕਿਹਾ ਕਰੋ ਇਹ ਸਾਡਾ ਕਮਲਾ ਪੁੱਤਰ ਹੈ। ਭਾਈ ਸਾਹਿਬ ਜੀ ਲੋਕਾਂ ਦੀ ਮਦਦ ਦੇ ਨਾਲ ਨਾਲ ਧਾਰਮਿਕ ਜੀਵਨ ਵੀ ਜੀ ਰਹੇ ਸਨ, ਸੇਵਾ ਦੇ ਨਾਲ ਭਜਨ ਬੰਦਗੀ ਵੀ ਕਰਦੇ। ਕੁਝ ਵਿਦਵਾਨਾਂ ਅਨੁਸਾਰ ਪਿਤਾ ਪਰਿਵਾਰ ਜੋ ਸੀ ਉਹ ਗੁਰੂ ਤੇਗ ਬਹਾਦਰ ਜੀ ਤੋਂ ਹੀ ਜੋ ਸੀ ਉਹ ਨਿਵਾਜੇ ਹੋਏ ਸਨ, ਸਿੱਖੀ ਨਾਲ ਜੁੜੇ ਹੋਏ ਸਨ। ਭਾਈ ਜੀ ਚੰਗੇ ਬੰਦਿਆਂ ਦੀ ਸੰਗਤ ਵੀ ਕਰਦੇ, ਕਦੀ ਕਦੀ ਕੁਝ ਗੁਰਸਿੱਖਾਂ ਨਾਲ ਵੀ ਮੇਲ ਹੁੰਦਾ, ਪਰਮਾਤਮਾ ਧਰਮ ਬਾਰੇ ਵਿਚਾਰ ਚਰਚਾ ਹੁੰਦੀ। ਇਹੋ ਜਿਹੇ ਇੱਕ ਗੁਰਸਿੱਖ ਭਾਈ ਨਨੂਆ ਜੀ ਦਾ ਵੀ ਇਤਿਹਾਸ ਦੇ ਅੰਦਰ ਜ਼ਿਕਰ ਹੈ। ਗੁਰੂ ਪਿਆਰ ਵਾਲਿਓ, ਇਹ ਨਿਰੰਤਰ ਤੌਰ ਦੇ ਉੱਤੇ ਆਪਣੀ ਸੇਵਾ ਭਜਨ ਬੰਦਗੀ ਦੇ ਵਿੱਚ ਲੱਗੇ ਹੋਏ ਹਨ। ਅਚਾਨਕ ਪਿਤਾ ਜੀ ਦਾ ਅਕਾਲ ਚਲਾਣਾ ਹੋ ਗਿਆ। ਪਿਤਾ ਨੱਥੂ ਰਾਮ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਸਾਰੇ ਘਰ ਪਰਿਵਾਰ ਦਾ ਵਣਜ ਵਪਾਰ ਦੀ ਜੋ ਜ਼ਿੰਮੇਵਾਰੀ ਸੀ ਉਹ ਇਹਨਾਂ ਦੇ ਸਿਰ ਤੇ ਆ ਗਈ। ਪਰ ਪਿਤਾ ਜੀ ਦੀ ਮੌਤ ਤੋਂ ਬਾਅਦ ਇਹ ਕੁਝ ਕੁਝ ਉਪਰਾਮ ਰਹਿਣ ਲੱਗੇ। ਘਰ ਪਰਿਵਾਰ ਤੇ ਵਣਜ ਵਪਾਰ ਚ ਰੁਚੀ ਜੋ ਸੀ ਉਹ ਘਟਾਉਣੀ ਸ਼ੁਰੂ ਕਰ ਦਿੱਤੀ। ਭਾਵੇਂ ਇਹ ਉਸ ਸਾਹਿਬ ਦੇ ਨਾਲ ਵਣਜ ਵਪਾਰ ਕਰਦੇ ਸਨ, ਰਸਤ ਪਾਣੀ ਫੌਜਾਂ ਨੂੰ ਜੋ ਹੈ ਜਾ ਰਿਹਾ ਸੀ, ਪਰ ਇੱਕ ਦਿਨ ਇਤਿਹਾਸਕਾਰ ਦੱਸਦੇ ਨੇ ਕਿ ਅਚਾਨਕ ਹੀ ਨਿਕਲ ਗਏ ਤੇ ਜੰਗਲਾਂ ਵੱਲ ਚਲੇ ਗਏ। ਕੁਝ ਇਤਿਹਾਸਕ ਸਰੋਤਾਂ ਮੁਤਾਬਕ ਜਦੋਂ ਇਹ ਕਾਫਲਾ ਸੋਧਾ ਲੈ ਕੇ ਜਾ ਰਿਹਾ ਸੀ, ਉਸ ਕਾਫਲੇ ਚੋਂ ਵੱਖ ਹੋ ਕੇ ਇਹ ਕਿਤੇ ਜੰਗਲਾਂ ਵਾਲੇ ਪਾਸੇ ਨਿਕਲ ਗਏ, ਤੇ ਜਿਹੜਾ ਉਹ ਮਸਾਹਿਬ ਸੀ ਉਸਨੇ ਲੱਭਣ ਦਾ ਯਤਨ ਕੀਤਾ। ਉਸਦੀ ਪਰਿਵਾਰ ਨਾਲ ਹਮਦਰਦੀ ਵੀ ਸੀ ਕਿ ਇਹ ਆਪਣਾ ਵਣਜ ਵਪਾਰ ਜਾਰੀ ਰੱਖੇ, ਪਰਿਵਾਰ ਦਾ ਨਿਰਬਾਹ ਚੱਲਦਾ ਰਹੇਗਾ। ਕੁਝਾਂ ਨੇ ਮਸਾਹਿਬ ਨੂੰ ਕਿਹਾ ਕਿ ਤੁਸੀਂ ਕਿਉਂ ਲੱਭ ਰਹੇ ਹੋ, ਉਹ ਹੁਣ ਵਪਾਰ ਕਰਨਾ ਹੀ ਨਹੀਂ ਚਾਹੁੰਦਾ, ਉਹ ਵਪਾਰ ਛੱਡ ਕੇ ਚਲਾ ਗਿਆ ਹੈ। ਪਰ ਉਸ ਅਮੀਰ ਨੇ ਕਿਹਾ, ਮੈਂ ਉਸਨੂੰ ਮਿਲ ਕੇ ਇਹ ਪੁੱਛਣਾ ਤੇ ਦੇਖਣਾ ਚਾਹੁੰਦਾ ਹਾਂ ਕਿ ਉਹ ਕਿਹੜੀ ਚੀਜ਼ ਹੈ ਜਿਸ ਕਾਰਨ ਉਹ ਅਮੀਰੀ ਛੱਡ ਕੇ ਜੰਗਲਾਂ ਵੱਲ ਨਿਕਲ ਗਿਆ ਹੈ, ਕਿਹੜੀ ਅਦ੍ਰਿਸ਼ਟ ਸ਼ਕਤੀ ਇਤਨੀ ਤਾਕਤਵਰ ਹੈ ਜਿਸ ਨੇ ਉਸ ਤੇ ਸੁੱਖ ਆਰਾਮ ਭਰੇ ਜੀਵਨ ਚੋਂ ਉਹਨੂੰ ਵੱਖ ਕਰ ਦਿੱਤਾ ਹੈ। ਉੱਧਰ ਭਾਈ ਕਨ੍ਹਈਆ ਜੀ ਦਾ ਮੇਲ ਮਿਲਾਪ ਧਰਮੀ ਬੰਦਿਆਂ ਨਾਲ ਹੁੰਦਾ ਹੈ, ਉਹ ਭਜਨ ਬੰਦਗੀ ਦੇ ਨਾਲ ਨਾਲ ਧਰਮ ਰੱਬੀ ਮਾਰਗ ਦੀਆਂ ਵਿਚਾਰਾਂ ਕਰਦੇ ਸੁਣਦੇ ਹਨ, ਧਰਮੀਆਂ ਪ੍ਰਤੀ ਸਨੇਹ ਵੱਧ ਰਿਹਾ ਹੈ। ਗੁਰੂ ਫੁਰਮਾਨ ਵੀ ਹੈ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ। ਰੱਬ ਦੀ ਕਰਨ ਗੱਲ ਕਰਨ ਵਾਲਾ ਹੀ ਭਗਤਾਂ ਦਾ ਅਸਲੀ ਸੰਗੀ ਤੇ ਰਿਸ਼ਤੇਦਾਰ ਹੈ। ਗੋਬਿੰਦ ਪਾਉਣ ਲਈ ਘਰੋਂ ਨਿਕਲੇ, ਹਰ ਸੁੱਖ ਤੋਂ ਨਿਆਰੇ ਹੋ ਗਏ। ਇੱਕ ਗੁਰਸਿੱਖ ਜਿਨ੍ਹਾਂ ਦਾ ਜ਼ਿਕਰ ਇਤਿਹਾਸ ਨੇ ਭਾਈ ਨਨੂਆ ਜੀ ਕਰਕੇ ਦੱਸਿਆ, ਉਹਨਾਂ ਨਾਲ ਮਿਲਾਪ ਹੋਇਆ, ਉਹਨਾਂ ਤੋਂ ਗੁਰੂ ਪਾਤਸ਼ਾਹ ਜੀ ਦੀ ਬਾਣੀ ਸੁਣੀ, ਕਿਉਂਕਿ ਭਾਈ ਜੀ ਬੜੇ ਸਤਿਕਾਰ ਤੇ ਪਿਆਰ ਦੇ ਨਾਲ ਤਰਜ਼ ਲਾ ਕੇ ਬਾਣੀ ਪੜਿਆ ਕਰਦੇ ਸਨ। ਭਾਈ ਕਨ੍ਹਈਆ ਜੀ ਨੇ ਪੁੱਛਿਆ, ਇਹ ਬਾਣੀ ਕਿਸ ਦੀ ਹੈ? ਉਹਨਾਂ ਨੇ ਦੱਸਿਆ, ਇਹ ਸਤਿਗੁਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਬਾਣੀ ਹੈ। ਸ਼ਬਦ ਦਾ ਅਸਰ ਹੋਇਆ, ਆਪ ਵੀ ਗਾਉਣ ਲੱਗੇ, ਸ਼ਬਦ ਦੇ ਅਰਥ ਸਮਝਦੇ। ਭਾਈ ਜੀ ਦੀ ਸੰਗਤ ਦਾ ਅਸਰ ਹੋਇਆ, ਇੱਕ ਦਿਨ ਭਾਈ ਨਨੂਆ ਜੀ ਦੇ ਨਾਲ ਉਹਨਾਂ ਦੇ ਸੰਗਤ ਵਿੱਚ ਉਹਨਾਂ ਨੂੰ ਬੇਨਤੀ ਕੀਤੀ ਕਿ ਮੈਨੂੰ ਵੀ ਗੁਰੂ ਪਾਤਸ਼ਾਹ ਦੇ ਕੋਲ ਲੈ ਕੇ ਚਲੋ। ਇਤਿਹਾਸਕਾਰ ਦੱਸਦੇ ਹਨ ਕਿ ਭਾਈ ਨਨੂਆ ਜੀ ਭਾਈ ਕਨ੍ਹਈਆ ਜੀ ਨੂੰ ਨਾਲ ਲੈ ਕੇ ਜੋ ਹੈ ਉਹ ਗੁਰੂ ਦਰਬਾਰ ਆਏ। ਭਾਈ ਨਨੂਆ ਜੀ ਦੀ ਸੰਗਤ ਦਾ ਉਹਨਾਂ ਦੇ ਅਸਰ ਇਸ ਤਰ੍ਹਾਂ ਦਾ ਸੀ ਕਿ ਭਾਈ ਸਾਹਿਬ ਜੀ ਨੇ ਉਹਨਾਂ ਨੂੰ ਸਮਝਾਇਆ, ਤੁਸੀਂ ਗ੍ਰਸਤ ਤਿਆ ਗਿਆ ਹੈ, ਭਾਵ ਘਰ ਬਾਰ ਛੱਡ ਗਏ ਹੋ। ਗ੍ਰਸਤ ਤਿਆਗ ਕੇ ਅਤੀਤ ਦਾ ਭੇਖ ਜ਼ਰੂਰ ਲਿਆ ਹੈ, ਪਰ ਸੱਚੀ ਬੁੱਧ ਦਾ ਵਿਚਾਰ ਨਹੀਂ ਕੀਤਾ। ਸੱਚੀ ਵਿਚਾਰ ਬੁੱਧ ਤੋਂ ਬਿਨਾਂ
ममता जो है वह नहीं टुटदी। असल फकीर उही है जो बंदगी दे जोर नाल माया दी लालसा त्यागदा है, अंतर दा परदा नाम स्यों रखदा है, चितवड़ियां ही त्याग दिंदा है। ऐसे फकीर पास बैठ सब मुक्त हो जाते हैं, पर जो फकीर दा पेक पहन के मन दा किया करदा है चोर उचक्का है। फकीर होके माया धारी टूटदा है वह बाजारिया है, वह सच विच फकीर नहीं। उसे भाई गुरसिख भाई ननुआ जी दे दसते गुरु तेग बहादुर साहब पास दर्शनों नूं आए। कुछ इतिहासकारां मुताबक ये मेल जो सी ये डरोली की धरती ते होया जो गुरु पातशाह डरोली सन, ते कुछ लिखतां मुताबक ये हवाला लभदा है कि यह मिलाप जो सी आनंदपुर साहब की पावन धरती के उत्ते होया। सतगुरु पातशाह कोल आके संगत भजन बंदगी सेवा च जुड़ गए। गुरु जी दे जल लिहाउण दी जो सी गुरु पातशाह जी ने सेवा लाई, यह सेवा लगभग 3 महीने करते रहे। इतिहास अनुसार सतगुरु जी पानी की गागर मंगाते, कई बार हाथ धोके बाकी जो सी उसनों वापस भेज देंगे, कई बार बाकी पानी डोल देंगे, तो कई बार जो पानी उन्होंने बैठिया उन्होंने देखद्या वरतन तो बिना ही वापस कर देंगे। कई बार भाई कन्हैया जी के सामने ही बगैर वरते ही पानी जो वो डोल दिता जाता, तो नाल ये देखते रहते कि इन्हों के इस गल का की प्रभाव हुंदा है। सतगुरु इम्तिहान लै रहे हैं, सतगुरु करली जो है प्रीख्या लेंदे हैं, अते ये चीज जो सी लभण का यत्न हर वेले रहिंदा है कि भाई जो व्यक्ति किते सेवा विच है, किते किसी दे नाल स्नेह कर रहा है, किते बंधा होया ते नहीं, किसी मजबूरी वस्ता नहीं, तो सतगुरु जी पातशाह भी देख रहे हैं कि वह सेवा कराउंदे रत्ती भर भी सेवा कारण जो शंका नहीं सन करदे, अते गुरु नूं सिर मत्थे मण के निकामी होकर सेवा कर रहे सन। गुरु जी ये गल देखना चाहते सन कि अमीरी छड़ के आया है, चंगे घर का है, तो कि इहनू किते पानी डोलन दे उत्ते शंका तो नहीं हुंदी कि एवें अजाई ही मेरे तो ढोया जा रहा है। वह गुरु जी का हुक्म सत करके हुक्म करके मन रहे सन। गुरु जी ने उन्हां नूं लंगर की सेवा भी चलाया, उत्थे भी वह पूर्ण प्यार सत्कार दे नाल लंगर की सेवा करते, जल लियांदे, क्योंकि उन्होंने इस गल का ज्ञान सी जो सच करके बाणी चो उन्होंने ज्ञान हो चुकिया सी, अंदर वस चुकिया सी, विच दुनिया सेव कमाई है तां दरगह बैसन पाई है, केवल पढ़िया नहीं बल्कि उसनों अपने हिरदे दे अंदर वसाया होया सी। गुरु जी ने लंगर की सेवा तो बाद करीली जो है उन्होंने प्रीख्या चल रही सी, ते गुरु पातशाह जी ने देखना सी कि यह शाहूकारां दा नौजवान इहदे अंदर किन्ना सबर है, संतोख है, किन्ना को यह त्याग का मालक है। गुरु जी के घोड़े श्री धर की सेवा भी जो है इन्होंने करनी शुरू की, जो सतगुरों ने इन्हों की ड्यूटी घोड़िया के तबेलिया भी ला दी। भाई कन्हैया जी उसकी पिठ से हथ फेरते, उसकी पिठ को थपथपा पाते, उस नाल गुरु प्यार दी गल्लां भी करते। तो एक दिन जदों वो उस घोड़े की पिठ के उत्ते हथ फेर रहे ने, उन्होंने थपथपा रहे ने, उहदे नाल गल्लां कर रहे ने, तू किन्ना भागा वाला है, कितना किस्मत का धनी है कि तेरी पिठ से मेरे सतगुरु पातशाह बैठते हैं, सवारी करते हैं, तू उन्हां दी संगत साथ मानदा है। जदों अपनी पिठ से बिठा के सतगुरु पातशाह जी नूं सवारी कराउंदा है, वह गुरु प्यार विच भिज्जे होए उस तबेले के अंदर घोड़े की सेवा करदिया करदिया यह गल्लां कर रहे हैं, विराग च भिज्जे हैं, हथ फेरी जा रहे हैं, नाल बोल के उसदियां सिफतां कर रहे हैं कि अचानक गुरु जी उत्थे आप पहुंचे अते खड़े होके सब कुछ सुनन लगे। गुरु जी ने पिठ से थापी दिती, फिर सीने नाल ला लिया। भाई कन्हैया जी सीने नाल लग्या नूं सतगुरु तेग बहादुर पातशाह कहन लगे, तेरी काल भी थाए पई है, तू भी भागा वाला है, किस्मत का तनी है जो गुरु के सीने नाल लगा होया। भाई कन्हैया जी दियां अखां च वैराग दा नीर जो सी चल रहा सी, वह उस वैराग दे विच सतगुरु जी दे चेहरे वल देखन लगे। सतगुरु जी ने मेहर दी नज़र भर के तकिया तां शरीर में अशरीर दिखाई दिता, पुरातन लिखतां विच लभदा है कि उहनां नूं उहनां दे अंदर जो सी सच करके उस नूं भाई कन्हैये नूं गुरु पातशाह दे विचों रब ते गुरु पातशाह जी ने नूं उहदे अंदर जो सी वरतदा सच जो सी वह दिसन लग पिया। गुरु जी ने कहा, यह भरोसगी की दात है, आप जी नूं मिली है, होरनां नूं भी वंडो। भाई कन्हैया जी ने गुरु जी के चरणों को टिके रहने लई बेनती की, मेहर ते नजर की मंग की, तो सतगुरु जी ने कहा, गुरु वस्तु विवेक है, विवेक सहित जो काम करने हैं यही चरणा पास रहना है,
ਕਿਸੇ ਜੀਵ ਦਾ ਹਿਰਦਾ ਪ੍ਰਸੰਨ ਕਰਨਾ, ਕਿਸੇ ਨੂੰ ਗੁਰਮਤਿ ਦੀ ਘਾਸੀ ਪਾਉਣੀ, ਇਹ ਹੀ ਗੁਰੂ ਸੇਵਾ ਹੈ। ਸਤਿਗੁਰੂ ਜੀ ਨੇ ਹੁਕਮ ਕਰਕੇ ਭਾਈ ਕਨ੍ਹਈਆ ਜੀ ਨੂੰ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਅਤੇ ਮਨੁੱਖਤਾ ਦੀ ਸੇਵਾ ਲਈ ਭੇਜ ਦਿੱਤਾ। ਭਾਈ ਸਾਹਿਬ ਜੀ ਦੇ ਗੁਰੂ ਹੁਕਮਾਂ ਨੂੰ ਕਮਾਉਣ ਲਈ ਲਾਹੌਰ ਅਤੇ ਪੇਸ਼ਾਵਰ ਦੇ ਵਿਚਕਾਰ ਅਟਕ ਨੇੜੇ ਜਰਨੈਲੀ ਸੜਕ ਤੇ ਪਹਾੜਾਂ ਦੇ ਵਿੱਚ ਜ਼ਿਲ੍ਹਾ ਕੈਮਲਪੁਰ ਦੇ ਪਿੰਡ ਕਵੇ ਆ ਗਏ। ਉੱਥੇ ਆ ਕੇ ਇੱਕ ਧਰਮਸਾਲ ਬਣਾ ਲਈ ਅਤੇ ਗੁਰਮਤਿ ਦਾ ਪ੍ਰਚਾਰ ਤੇ ਨਾਲ ਨਾਲ ਆਏ ਗਏ ਹਰ ਇੱਕ ਦੀ ਸੇਵਾ ਕਰਨ ਲੱਗਦੇ। ਜਰਨੈਲੀ ਸੜਕ ਪਹਾੜੀ ਇਲਾਕਾ ਹੋਣ ਕਰਕੇ ਜ਼ਰੂਰਤਮੰਦ ਯਾਤਰੂ ਰੁਕਦੇ, ਰੱਬੀ ਗਿਆਨ ਦੀਆਂ ਦਾਤਾਂ ਦੇ ਨਾਲ ਨਾਲ ਸਰੀਰ ਲਈ ਪਾਣੀ, ਲੰਗਰ ਪਾਣੀ ਤੇ ਜੋ ਹੋਰ ਸਰੀਰਕ ਜ਼ਰੂਰਤਾਂ ਸਨ ਉਹ ਵੀ ਉਹਨਾਂ ਦੀਆਂ ਪੂਰੀਆਂ ਕੀਤੀਆਂ ਜਾਂਦੀਆਂ। ਗੁਰੂ ਪਿਆਰ ਵਾਲਿਓ, ਮਨੁੱਖਤਾ ਦੀ ਸੇਵਾ ਕਰਦੇ ਭਾਈ ਸਾਹਿਬ ਜੀ ਨੇ ਜੀ ਕਹਿੰਦੇ, ਸਾਡਾ ਪੰਥ ਏਕਤਾ ਦਾ ਹੈ, ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ, ਸੱਚ ਕਰਕੇ ਉਹਨਾਂ ਨੇ ਪੜ੍ਹਿਆ ਹੀ ਨਹੀਂ ਬਲਕਿ ਇਹਦੇ ਉੱਤੇ ਉਹ ਪਹਿਰਾ ਵੀ ਦੇ ਰਹੇ ਸਨ। ਉਹਨਾਂ ਦੇ ਮੁਤਾਬਕ ਸਭ ਜੀ ਸਾਡੇ ਹਨ, ਜਲ ਭਰਨ ਵਾਲਾ ਤੇ ਪੀਣ ਵਾਲਾ ਇੱਕ ਹੀ ਹੈ ਕਿ ਭਾਵ ਜੋ ਸੇਵਾ ਕਰ ਰਿਹਾ ਹੈ ਉਹਦੇ ਅੰਦਰ ਵੀ ਉਸ ਪਰਮਾਤਮਾ ਦੀ ਜੋਤ ਹੈ, ਜਿਹਦੀ ਸੇਵਾ ਹੋ ਰਹੀ ਹੈ ਉਹਦੇ ਅੰਦਰ ਵੀ ਪਰਮਾਤਮਾ ਦੀ ਜੋਤ ਹੈ। ਗੁਰਬਾਣੀ ਦਾ ਵਾਕ ਹੈ, ਸਭ ਕੋ ਸਭ ਮੈਂ ਜੋਤ ਜੋਤ ਹੈ ਸੋਏ, ਕਿ ਹਰ ਅੰਦਰ ਹਰ ਚੀਜ਼ ਦੇ ਅੰਦਰ ਉਸ ਪਰਮਾਤਮਾ ਦੀ ਜੋਤ ਜੋ ਹੈ ਵਰਤ ਰਹੀ ਹੈ। ਸੇਵਾ ਕਰਨ ਤੇ ਕਰਾਉਣ ਵਾਲਾ ਇੱਕ ਹੀ ਹੈ, ਸਭੈ ਘਟ ਰਾਮ ਬੋਲੈ, ਰਾਮਾ ਬੋਲੈ, ਰਾਮ ਬਿਨਾਂ ਕੋ ਬੋਲੈ ਰੇ। ਗੁਰੂ ਪਿਆਰ ਵਾਲਿਓ, ਗੁਰਬਾਣੀਆਂ ਦੀਆਂ ਇਹਨਾਂ ਪੰਕਤੀਆਂ ਦਾ ਭਾਈ ਸਾਹਿਬ ਜੀ ਦੇ ਜੀਵਨ ਦੇ ਉੱਤੇ ਅਸਰ ਹੈ। ਸੱਚ ਕਰਕੇ ਉਹਨਾਂ ਨੇ ਗੁਰਬਾਣੀ ਨੂੰ ਕਮਾ ਲਿਆ ਹੈ। ਕੇਵਲ ਪੜ੍ਹਨ ਤੱਕ ਹੀ ਸੀਮਤ ਨਹੀਂ, ਅਸੀਂ ਪੜ੍ਹਦੇ ਜ਼ਰੂਰ ਹਾਂ, ਅਸੀਂ ਕਮਾ ਨਹੀਂ ਪਾਏ, ਪਰ ਉਹਨਾਂ ਦੇ ਨੇ ਆਪਣੇ ਜੀਵਨ ਦੇ ਅੰਦਰ ਇਹਨਾਂ ਚੀਜ਼ਾਂ ਨੂੰ ਕਮਾ ਲਿਆ। ਜਦੋਂ ਕਿਸੇ ਦੀ ਸੇਵਾ ਕਰਦੇ ਨੇ ਤੇ ਬਾਣੀ ਦੀ ਇਹ ਪੰਕਤੀ ਉਹਨਾਂ ਦੇ ਉੱਤੇ ਅਸਰ ਕਰਦੀ ਹੈ, ਇਹ ਉਹਨਾਂ ਦੇ ਜੀਵਨ ਦੇ ਉੱਤੇ ਇਹਦਾ ਅਸਰ ਹੈ। ਸਭਨਾ ਵਿੱਚ ਤੂੰ ਵਰਤਦਾ ਸਾਹਾ, ਸਭ ਤੁਝੈ ਧਿਆਵੈ ਦਿਨ ਰਾਤ। ਸਿਮਰਨ ਦੇ ਨਾਲ ਨਾਲ ਸੇਵਾ ਦੀ ਮਹੱਤਤਾ ਵੀ ਦੁਹਰਾਉਂਦੇ ਅਤੇ ਸੇਵਾ ਦੀ ਮਹੱਤਤਾ ਦੁਹਰਾਉਂਦੇ ਹੋਏ ਇਹ ਗੱਲ ਕਹਿੰਦੇ ਕਿ ਭਾਈ ਜਿਸ ਤਰ੍ਹਾਂ ਕੋਈ ਸਰਾਫ ਪਾਸੋਂ ਸਰਾਫੀ ਸਿੱਖਣਾ ਲੋੜ ਹੈ ਤਾਂ ਸਿਰਫ ਉਪਦੇਸ਼ ਸੁਣਨ ਨਾਲ ਸਰਾਫੀ ਨਹੀਂ ਆ ਜਾਣੀ, ਰਹਿਤ ਨਾਲ ਹੀ ਪ੍ਰਮਾਤਮਾ ਮਿਲਦਾ ਹੈ। ਨਿਰੇ ਉਪਦੇਸ਼ ਨਾਲ ਤਾਂ ਮਨ ਸਗੋਂ ਹੋਰ ਟੀਟ ਹੋ ਜਾਂਦਾ ਹੈ, ਠਠਿਆਰਾਂ ਦੀ ਬਿੱਲੀ ਵਾਂਗ। ਮਨ ਦੀ ਮੈਲ ਸੇਵਾ ਹੀ ਉਤਾਰੇਗੀ, ਅਹੰਕਾਰ ਦੀ ਮੈਲ ਕੇਵਲ ਸੇਵਾ ਦੇ ਨਾਲ ਹੀ ਉਤਰ ਸਕਦੀ ਹੈ। ਜਦੋਂ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਿੱਲੀ ਚਾਂਦਨੀ ਚੌਕ 'ਚ ਜ਼ਾਲਮ ਔਰੰਗਜ਼ੇਬ ਦੇ ਹੁਕਮ ਦੇ ਨਾਲ ਸ਼ਹੀਦ ਕਰ ਦਿੱਤਾ, ਉਹਨਾਂ ਦੀ ਸ਼ਹਾਦਤ ਅਤੇ ਗੁਰੂ ਜੀ ਦੇ ਨਾਲ ਗਏ ਹੋਏ ਗੁਰੂ ਕੇ ਅਨਿੰਦ ਸੇਵਕ ਜੋ ਸਨ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਕੀਤੇ ਗਏ ਅੱਤ ਦੇ ਤਸ਼ੱਦਦ ਸ਼ਹਾਦਤ ਦੀ ਖਬਰ ਭਾਈ ਕਨ੍ਹਈਆ ਜੀ ਨੂੰ ਮਿਲੀ ਤਾਂ ਉਹ ਹਾਲਾਤਾਂ ਦੀ ਪਰਵਾਹ ਕੀਤੇ ਬਗੈਰ ਸਿੱਧੇ ਆਨੰਦਪੁਰ ਆ ਪਹੁੰਚੇ। ਉਹਨਾਂ ਨੇ ਇਹ ਨਹੀਂ ਦੇਖਿਆ, ਮੈਂ ਤਾਂ ਪਹਾੜਾਂ 'ਚ ਬੈਠਾ ਹਾਂ, ਮੈਂ ਆਨੰਦਪੁਰ ਤੋਂ ਦੂਰ ਹਾਂ, ਆਨੰਦਪੁਰ ਦੇ ਉੱਤੇ ਜੋ ਖਤਰੇ ਦੇ ਬੱਦਲ ਮੰਡਰਾ ਰਹੇ ਨੇ ਉਹ ਸਿੱਧੇ ਆਨੰਦਪੁਰ ਆ ਗਏ। ਹੁਣ ਆਨੰਦਪੁਰ ਯੋਧਿਆਂ ਦੀ ਧਰਤੀ ਬਣ ਰਹੀ ਸੀ, ਜ਼ਾਲਮ ਹੁਕਮਰਾਨਾਂ ਪਹਾੜੀ ਰਾਜਿਆਂ ਦਾ ਸਿੱਧਾ ਨਿਸ਼ਾਨਾ ਆਨੰਦਪੁਰ ਨੂੰ ਨਸਤੋ ਨਾਬੂਦ ਕਰਨਾ ਸੀ। ਆਨੰਦਪੁਰ ਵਿੱਚ ਨਗਾਰਿਆਂ ਜੈਕਾਰਿਆਂ ਦੀਆਂ ਗੂੰਜਾਂ, ਤਲਵਾਰਾਂ ਢਾਲਾਂ ਬਰਛਿਆਂ ਦੇ ਖੜਕਾਰ ਆ ਰਹੇ ਸਨ। ਇਹੋ ਜਿਹੇ ਸਮੇਂ ਭਾਈ ਸਾਹਿਬ ਜੀ ਕਿਸੇ ਵੀ ਖਤਰੇ ਦੀ ਪਰਵਾਹ ਕੀਤੇ ਬਿਨਾਂ ਆਨੰਦਪੁਰ ਪਹੁੰਚ ਗਏ। ਇਹ ਗੁਰੂ ਪ੍ਰਤੀ ਪਿਆਰ, ਨਿਸ਼ਠਾ, ਸਨੇਹ ਅਤੇ ਸਮਰਪਣ ਦੀ ਬਹੁਤ ਵੱਡੀ ਮਿਸਾਲ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਹਾਜ਼ਰ ਹੋਏ, ਸੰਗਤ ਕਰਨੀ, ਸੇਵਾ ਕਰਨੀ, ਜੋ ਜੋ ਜ਼ਿੰਮੇਵਾਰੀ ਲੱਗੀ ਉਸ ਨੂੰ ਨਿਭਾਉਣ ਲੱਗੇ। ਉੱਧਰ ਹਾਲਾਤ ਜੋ ਸਨ ਉਹ ਵੱਧ ਤੋਂ ਬਦਤਰ ਹੋਣ ਲੱਗ ਪਏ। ਪਹਾੜੀ ਰਾਜਿਆਂ ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਜੋ ਸੀ ਉਹ ਗੁਰੂ ਘਰ ਦੇ ਨਾਲ ਨਮਕ ਹਰਾਮੀ ਕਰਨੀ ਸ਼ੁਰੂ ਕਰ ਦਿੱਤੀ। ਉਹ ਨਮਕ ਹਰਾਮੀ ਦੇ ਉੱਤੇ ਆ ਗਏ, ਅਕਿਰਤਕਨ ਹੋ ਗਏ, ਗੁਰੂ ਘਰ ਦਾ ਵਿਰੋਧ ਕਰਨ ਲੱਗੇ। ਆਖਿਰ ਗੁਰੂ ਪਾਤਸ਼ਾਹ ਨਾਲ ਜੰਗਾਂ ਯੁੱਧਾਂ ਦਾ ਦੌਰ ਜੋ ਸੀ ਉਹ ਸ਼ੁਰੂ ਹੋਇਆ। ਇੱਕ ਪਾਸੇ ਪਹਾੜੀਏ ਰਾਜੇ ਸ਼ਾਹੀ ਸ਼ਹਿ ਪ੍ਰਾਪਤ ਕਰਕੇ, ਦੂਜੇ ਪਾਸੇ ਗੁਰੂ ਕੇ ਪਿਆਰ ਕੇ ਜੂਝਣ ਵਾਲੇ ਗੁਰੂ ਕੇ ਸੂਰਬੀਰ ਸਿੰਘ ਭਾਈ ਕਨ੍ਹਈਆ ਜੀ ਦੀ ਡਿਊਟੀ ਜੰਗ ਦੇ ਮੈਦਾਨ 'ਚ ਜਲ ਛਕਾਉਣ ਦੀ ਲਗਾਈ ਗਈ। ਇੱਕ ਪਾਸੇ ਸੂਰਬੀਰ ਯੋਧੇ ਆਪਣੇ ਸ਼ਸਤਰ ਲੈ ਕੇ ਮੈਦਾਨੀ ਜੰਗ 'ਚ ਜਾ ਰਹੇ ਨੇ, ਦੂਜੇ ਪਾਸੇ ਭਾਈ ਕਨ੍ਹਈਆ ਜੀ ਮੋਢੇ ਦੇ ਉੱਤੇ ਪਾਣੀ ਦੀ ਮਸ਼ਕ ਪਾ ਕੇ ਮੈਦਾਨੀ ਜੰਗ ਵਿੱਚ ਜਾ ਰਹੇ ਨੇ। ਮੈਦਾਨੀ ਜੰਗ 'ਚ ਗੁਰੂ ਕੇ ਸੂਰਬੀਰ ਸਿੰਘ ਆਪਣੇ ਸ਼ਸਤਰਾਂ ਨਾਲ ਜੂਝਣ ਨੂੰ ਤਿਆਰ ਬਰ ਤਿਆਰ ਜੂਝ ਰਹੇ ਹਨ ਤੇ ਰਣਤੱਤੇ ਵਿੱਚ ਮੋਢੇ ਤੇ ਮਸ਼ਕ ਸਫੇਦ ਕੱਪੜੇ, ਕੁੱਝ ਇਤਿਹਾਸਕਾਰਾਂ ਅਨੁਸਾਰ ਖੱਬੇ ਹੱਥ ਸਫੇਦ ਝੰਡਾ ਲੈ ਕੇ ਭਾਈ ਕਨ੍ਹਈਆ ਜੀ ਗੁਰੂ ਹੁਕਮ ਕਮਾਉਣ ਲਈ ਜੂਝਣ ਵਾਲਿਆਂ ਤੇ ਜ਼ਖਮੀਆਂ ਨੂੰ ਪਾਣੀ ਪਿਲਾਉਣ ਲਈ ਪੁੱਜ ਜਾਂਦੇ ਹਨ, ਕਿਉਂਕਿ ਸਤਿਗੁਰੂ ਪਾਤਸ਼ਾਹ ਦਾ ਉਹਨਾਂ ਨੂੰ ਹੁਕਮ ਹੈ ਕਿ ਮੈਦਾਨੀ ਜੰਗ ਦੇ ਅੰਦਰ ਤੁਸੀਂ ਜਲ ਦੀ ਸੇਵਾ ਕਰਨੀ ਹੈ। ਕਦੀ ਇਧਰੋਂ ਕਦੀ ਉਧਰੋਂ ਕਿਸੇ ਜ਼ਖਮੀ ਤੜਫਦੇ ਦੀ ਪਾਣੀ ਪਾਣੀ ਦੀ ਆਵਾਜ਼ ਪੈਂਦੀ, ਫੱਟ ਉਧਰ ਨੂੰ ਦੌੜ ਪੈਂਦੇ, ਚਲੇ ਜਾਂਦੇ ਮਸ਼ਕ ਨੂੰ ਦੇ ਰਾਹੀਂ ਆਪਣੇ ਹੱਥ ਉਹਦੇ ਮੂੰਹ ਦੇ ਨਾਲ ਲਾ ਕੇ
ਉਹਨੂੰ ਜਲ ਛਕਾਉਂਦੇ। ਕੋਈ ਜੂਝਦਾ ਹੋਇਆ ਆ ਕੇ ਆਵਾਜ਼ ਦਿੰਦਾ ਪਾਣੀ ਤਾਂ ਝੱਟ ਉਸਨੂੰ ਪਾਣੀ ਜੋ ਸੀ ਉਹ ਪਿਲਾਉਣ ਲੱਗ ਪੈਂਦੇ। ਗੁਰੂ ਪਿਆਰ ਵਾਲੇ ਉਹ ਮੈਦਾਨੇ ਜੰਗ ਦੇ ਅੰਦਰ ਸਤਿਗੁਰਾਂ ਦੇ ਜੋ ਬਚਨ ਹਨ ਉਹਨਾਂ ਨੂੰ ਕਮਾ ਰਹੇ ਹਨ, ਅਤੇ ਪਹਿਰਾ ਜੋ ਗੁਰਬਾਣੀ ਦੇ ਉਸ ਮਹਾਨ ਸਿਧਾਂਤ ਦੇ ਉੱਤੇ ਹੈ, ਨਾ ਕੋ ਵੈਰੀ ਨਾ ਏ ਬੇਗਾਨਾ ਸਗਲ ਸੰਗ ਹਮਕੋ ਬਣਿਆਏ। ਉਹ ਗੁਰਸਿੱਖ ਜੋ ਜੂਝਣ ਵਾਲੇ ਸਨ ਉਹਨਾਂ ਦੇ ਨਾਲ ਨਾਲ ਦੁਸ਼ਮਣ ਦੀਆਂ ਫੌਜਾਂ ਦੇ ਜ਼ਖਮੀਆਂ ਨੂੰ ਅਤੇ ਕਿਸੇ ਮੰਗੇ ਗਏ ਪਾਣੀ, ਜਿਸਨੇ ਪਾਣੀ ਮੰਗਿਆ ਉਹਨੂੰ ਪਾਣੀ ਜੋ ਸਨ ਪਿਲਾ ਰਹੇ ਸਨ। ਕਿਤਨਾ ਅਜਬ ਨਜ਼ਾਰਾ ਸੀ! ਕੋਈ ਗੁਰੂ ਲਈ ਤੇਗਾਂ ਵਾ ਕੇ ਧਰਮ ਕਮਾ ਰਿਹਾ ਹੈ, ਸੇਵਾ ਕਰ ਰਿਹਾ ਹੈ, ਕੋਈ ਤੇਗਾਂ ਵਾਹੁਣ ਵਾਲਿਆਂ ਨੂੰ ਪਾਣੀ ਪਿਲਾ ਰਿਹਾ ਹੈ, ਨਿਡਰ ਖੜਕਦੀਆਂ ਤੇਗਾਂ ਦੇ ਵਿੱਚ ਸੇਵਾ ਕਮਾ ਰਿਹਾ ਹੈ। ਕਿਸੇ ਵਿਦਵਾਨ ਨੇ ਬੜਾ ਸੁੰਦਰ ਲਿਖਿਆ ਹੈ, ਜੰਗ ਦੇ ਮੈਦਾਨ ਵਿੱਚ ਮੋਢੇ ਤੇ ਮਸ਼ਕ ਪਾਈ, ਸਿੰਘ ਦਸ਼ਮੇਸ਼ ਦਾ ਨਜ਼ਰ ਹੈ ਜੋ ਆ ਰਿਹਾ, ਨਾਮ ਹੈ ਘਨੱਈਆ ਕੀਤਾ ਬਾਣੀ ਤੇ ਅਮਲ ਜਿਹਨੇ, ਆਪਣੇ ਪਰਾਏ ਦਾ ਹੈ ਫਰਕ ਮਿਟਾ ਰਿਹਾ ਸਿੱਖਾਂ ਅਤੇ ਮੋਮਨਾਂ ਚ ਕਿਸੇ ਨਾ ਨਾ ਫਰਕ ਉਹਨੂੰ, ਧਨ ਸਿੱਖੀ ਪਾਣੀ ਦੋਵਾਂ ਧਿਰਾਂ ਨੂੰ ਪਿਲਾ ਰਿਹਾ, ਹਰ ਇੱਕ ਵਿੱਚ ਉਹਨੂੰ ਗੁਰੂ ਦਾ ਸਰੂਪ ਦਿਸੇ, ਤੂੰ ਹੀ ਬਿਲਿਆ ਹੈ ਇੱਕੋ ਰਟ ਲਾ ਰਿਹਾ। ਉਸ ਮੈਦਾਨੇ ਜੰਗ ਦੇ ਅੰਦਰ ਕੋਈ ਸ਼ਸਤਰਾਂ ਨਾਲ ਜੂਝ ਰਿਹਾ ਹੈ, ਕੋਈ ਜੋ ਹੈ ਉਹ ਪਾਣੀ ਦੀ ਮਸ਼ਕ ਲੈ ਕੇ ਉਸ ਜੰਗ ਦੇ ਅੰਦਰ ਜ਼ਖਮੀਆਂ ਨੂੰ, ਜ਼ਰੂਰਤਮੰਦਾਂ ਨੂੰ ਪਾਣੀ ਪਿਲਾ ਕੇ ਜੂਝ ਰਿਹਾ ਹੈ। ਭਾਈ ਸਾਹਿਬ ਜੀ ਦੇ ਮੈਦਾਨੇ ਜੰਗ ਵਿੱਚ ਜੋ ਅਸੀਂ ਸਫੈਦ ਵਸਤਰ ਪਾਏ, ਹਰ ਇੱਕ ਨੂੰ ਪਾਣੀ ਪਿਲਾ ਰਹੇ ਹਨ, ਜਦੋਂ ਜੂਝਣ ਵਾਲੇ ਸਿੰਘਾਂ ਨੇ ਦੇਖਿਆ ਕਿ ਭਾਈ ਘਨੱਈਆ ਜੀ ਸਿੱਖਾਂ ਦੇ ਨਾਲ ਨਾਲ ਦੁਸ਼ਮਣਾਂ ਦੇ ਫੱਟੜਾਂ ਸਿਪਾਹੀਆਂ ਨੂੰ ਵੀ ਬਰਾਬਰ ਪਾਣੀ ਪਿਲਾ ਰਹੇ ਹਨ, ਤਾਂ ਬਹੁਤ ਹੈਰਾਨ ਹੋਏ। ਕੁਝਾਂ ਨੇ ਸਵਾਲ ਕਰ ਦਿੱਤੇ, ਰੋਕਣ ਦਾ ਯਤਨ ਵੀ ਕੀਤਾ ਹੋਣਾ, ਪਰ ਭਾਈ ਸਾਹਿਬ ਜੀ ਦਾ ਜਵਾਬ ਵਿੱਚ ਸੀ, ਮੈਂ ਗੁਰੂ ਹੁਕਮ ਕਮਾ ਰਿਹਾ ਹਾਂ। ਕਮਾਲ ਦਾ ਗੁਰੂ ਹੁਕਮ ਹੈ, ਦੁਸ਼ਮਣਾਂ ਨੂੰ ਪਾਣੀ ਪਿਲਾ ਕੇ ਚੰਗੀ ਵਫਾਦਾਰੀ ਗੁਰੂ ਘਰ ਨਾਲ ਕਮਾ ਰਿਹਾ ਹੈ। ਭਾਈ ਜੀ ਕਹਿੰਦੇ, ਤੁਸੀਂ ਕਿਰਪਾਨ ਨਾਲ ਗੁਰੂ ਘਰ ਦੇ ਦੁਸ਼ਮਣ ਮਾਰ ਰਹੇ ਹੋ, ਗੁਰੂ ਹੁਕਮ ਕਮਾ ਰਹੇ ਹੋ, ਮੈਂ ਪਾਣੀ ਪਿਲਾ ਕੇ ਇਹਨਾਂ ਦੇ ਵਿੱਚੋਂ ਦੁਸ਼ਮਣੀ ਮੁਕਾ ਰਿਹਾ। ਸ਼ਾਮ ਯੁੱਧ ਦੀ ਸਮਾਪਤੀ ਤੇ ਜੂਝਣ ਵਾਲੇ ਸਿੰਘ ਜੋ ਸਨ ਉਹ ਗੁਰੂ ਜੀ ਪਾਸ ਪਹੁੰਚ ਗਏ, ਜਾ ਕੇ ਸਾਰੀ ਵਿਸਥਾਰ ਨਾਲ ਘਟਨਾ ਜੋ ਸੀ ਉਹ ਗੁਰੂ ਪਾਤਸ਼ਾਹ ਜੀ ਨੂੰ ਸੁਣਾਈ। ਕੁਝਾਂ ਨੇ ਤਾਂ ਇਹ ਵੀ ਕਿਹਾ ਹੋਣਾ, ਸਤਿਗੁਰੂ ਜੀ ਉਲਟੀਆਂ ਦਲੀਲਾਂ ਦਿੰਦਾ ਜੇ, ਇਹ ਤਾਂ ਕਿਤੇ ਦੁਸ਼ਮਣਾਂ ਨਾਲ ਮਿਲਿਆ ਨਾ ਹੋਵੇ, ਕਿਤੇ ਸਾਡੇ ਵਿੱਚ ਇਹ ਗਦਾਰ ਤਾਂ ਨਹੀਂ। ਕਈਆਂ ਨੇ ਅੱਜ ਦੀ ਤਰ੍ਹਾਂ ਇੱਕਦਮ ਗਦਾਰੀ ਦੇ ਜੋ ਹਨ ਉਹ ਸਰਟੀਫਿਕੇਟ ਵੀ ਦੇ ਦਿੱਤੇ ਹੋਣੇ, ਜਿਵੇਂ ਅੱਜ ਕਿਸੇ ਦੇ ਆਪਸ ਵਿੱਚ ਸਾਡੇ ਵਿਚਾਰ ਅਗਰ ਨਹੀਂ ਮਿਲਦੇ, ਅਸੀਂ ਇੱਕਦਮ ਉਹਨੂੰ ਸਿੱਖੀ ਤੋਂ ਖਾਰੇ ਸਮਝਦੇ ਹਾਂ, ਸਰਟੀਫਿਕੇਟ ਦੇ ਦਿੰਦੇ ਹਾਂ ਕਿ ਭਾਈ ਇਹ ਤਾਂ ਗਦਾਰ ਹੈ, ਇਹ ਸਿੱਖ ਹੋ ਹੀ ਨਹੀਂ ਸਕਦਾ। ਸ਼ਾਇਦ ਇਹੋ ਜਿਹਾ ਵਰਤਾਰਾ ਉਸ ਵੇਲੇ ਵੀ ਵਰਤਿਆ ਹੋ। ਗੁਰੂ ਜੀ ਨੇ ਬੜੇ ਪਿਆਰ ਨਾਲ ਸਭ ਦੀ ਵਿਚਾਰ ਸ਼ਿਕਾਇਤ ਸੁਣੀ, ਤੇ ਫਿਰ ਜਾਣੀ ਜਾਣ ਸਤਿਗੁਰੂ ਜੀ ਨੇ ਭਾਈ ਘਨੱਈਆ ਜੀ ਨੂੰ ਸੱਦ ਭੇਜਿਆ। ਸੁਨੇਹਾ ਮਿਲਦਿਆਂ ਹੀ ਹੱਥ ਜੋੜੇ ਭਾਈ ਜੀ ਗੁਰੂ ਪਾਤਸ਼ਾਹ ਜੀ ਕੋਲ ਹਾਜ਼ਰ ਹੋਏ, ਸੀਸ ਨਿਵਾਇਆ ਹੋਇਆ ਹੈ, ਮੱਥਾ ਟੇਕਿਆ, ਹੱਥ ਜੋੜ ਕੇ ਖੜੇ ਹੋ ਗਏ। ਸਤਿਗੁਰੂ ਜੀ ਨੇ ਕਿਹਾ, ਭਾਈ ਘਨੱਈਆ ਜੀ, ਤੁਹਾਡੇ ਖਿਲਾਫ਼ ਸ਼ਿਕਾਇਤ ਹੈ, ਤੁਸੀਂ ਦੁਸ਼ਮਣਾਂ ਨੂੰ ਵੀ ਜੰਗ 'ਚ ਜੋ ਹੈ ਉਹ ਪਾਣੀ ਪਿਲਾ ਰਹੇ ਹੋ, ਦੁਸ਼ਮਣ ਜੋ ਫੱਟੜ ਸਿਪਾਹੀ ਹੈ ਉਹਨਾਂ ਨੂੰ ਪਾਣੀ ਪਿਲਾ ਕੇ ਵਾਪਸ ਸੁਰਖਰੂ ਤੇ ਵਾਪਸ ਲੜਨ ਯੋਗ ਕਰਦੇ ਹੋ, ਤੁਸੀਂ ਦੁਸ਼ਮਣਾਂ ਨੂੰ ਪਾਣੀ ਦੇ ਕੇ ਕੀ ਸੁਨੇਹਾ ਜੋ ਹੈ ਦੇਣਾ ਚਾਹੁੰਦੇ ਹੋ? ਪੁਰਾਤਨ ਹਵਾਲਿਆਂ 'ਚ ਮਿਲਦਾ ਹੈ ਕਿ ਸਿੱਖਾਂ ਨੇ ਸ਼ਿਕਾਇਤ ਕੀਤੀ, ਸਤਿਗੁਰੂ ਜੀ ਅਰਗੁਣ ਕੋ ਜਲ ਖੇਤ ਪੇ ਆਏ, ਗੁਰੂ ਜੀ ਬੜੇ ਪਿਆਰ ਨਾਲ ਦੁਸ਼ਮਣਾਂ ਨੂੰ ਪਾਣੀ ਪਿਲਾ ਕੇ ਸਾਡੇ ਦੁਸ਼ਮਣਾਂ ਦਾ ਖੇਤ ਪੂਰਦਾ ਜੇ, ਗੁਰੂ ਪਾਤਸ਼ਾਹ ਇਹ ਦੁਸ਼ਮਣਾਂ ਨਾਲ ਹੀ ਕਿਤੇ ਰਲਿਆ ਹੋਵੇਗਾ। ਪਾਣੀ ਪਿਆਉਂਦੇ ਦੇਖ ਸਿੱਖਾਂ ਦੇ ਮਨਾਂ 'ਚ ਰੋਸ ਜਾਗਣਾ ਉਸ ਵੇਲੇ ਸੁਭਾਵਿਕ ਹੀ ਸੀ। ਪਿਕ ਸਿੱਖਾਂ ਮਨ ਰੋਸ ਖਦਰਿਓ ਦਸਮ ਗੁਰਪਾਸ, ਦੇਤ ਘਨੱਈਆ ਰਾਮ ਜਲ ਤੁਰਕਣ ਕੋ ਬੋ ਖਾਸ। ਸਤਿਗੁਰੂ ਇਹ ਸਾਨੂੰ ਬੜਾ ਰੋਸ ਜੇ, ਇਹ ਉਹਨਾਂ ਨੂੰ ਪਾਣੀ ਪਿਲਾ ਰਿਹਾ ਹੈ, ਇਹ ਉਹਨਾਂ ਦਾ ਬੜਾ ਖਾਸ ਜੇ। ਪਰ ਇਤਿਹਾਸਕ ਹਵਾਲੇ ਕਹਿੰਦੇ ਹਨ ਕਿ ਉਹਨਾਂ ਦੇ ਅੰਦਰ ਇਹੋ ਜਿਹੀ ਜੋ ਸੇਵਾ ਦੀ ਭਾਵਨਾ ਹੈ, ਇਹੋ ਜਿਹੇ ਨਿਰਪੱਖ ਹੋ ਚੁੱਕੇ ਹਨ, ਇਹੋ ਜਿਹੀ ਅਵਸਥਾ ਦੇ ਮਾਲਕ ਹਨ, ਜਿਵ ਸਿੰਘਣ ਕੋ ਜਾਇ ਪਿਲਾਵੈ, ਤਿਮ ਤੁਰਕਣ ਕੋ ਨਿਤ ਤ੍ਰਿਪਤਾਵੈ। ਜਿਵੇਂ ਜਿਵੇਂ ਉਹ ਸਿੱਖਾਂ ਨੂੰ ਪਿਆਰ ਦੇ ਨਾਲ ਪਾਣੀ ਪਿਲਾ ਰਿਹਾ ਹੈ, ਬਿਲਕੁਲ ਉਸੇ ਤਰ੍ਹਾਂ ਉਹ ਜੋ ਪਾਣੀ ਉਹ ਤੁਰਕ ਜੋ ਫੌਜੀ ਸਿਪਾਹੀ ਨੇ ਉਹਨਾਂ ਨੂੰ ਵੀ ਪਿਲਾ ਰਹੇ ਨੇ। ਸਤਿਗੁਰੂ ਕਹਿੰਦੇ, ਭਾਈ ਘਨੱਈਆ ਐਸਾ ਕਿਉਂ? ਤੂੰ ਪੁਰਾਤਨ ਸਿੱਖ ਹੈ ਜਿਸ ਨੇ ਨੌਵੇਂ ਪਾਤਸ਼ਾਹ ਤੋਂ ਸਿੱਖੀ ਧਾਰਨ ਕੀਤੀ, ਇਹ ਕਿਹੋ ਜਿਹੇ ਕਰਮ ਕਰ ਰਿਹਾ ਹੈ? ਭਾਈ ਘਨੱਈਆ ਜੀ ਨੇ ਕਿਹਾ, ਸਤਿਗੁਰੂ ਜੀ ਮੈਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਲਾਇਆ। ਸਤਿਗੁਰੂ ਕਹਿੰਦੇ, ਇਹ ਜੰਗ 'ਚੋਂ ਆਏ ਸਿੰਘ ਕਹਿ ਰਹੇ ਹਨ ਕਿ ਭਾਈ ਤੂੰ ਦੁਸ਼ਮਣਾਂ ਨੂੰ ਪਾਣੀ ਪਿਲਾ ਰਿਹਾ ਹੈ। ਸਿੰਘਾਂ ਕਿਹਾ, ਹਾਂ ਗੁਰੂ ਜੀ, ਅਸੀਂ ਸਾਰੇ ਆਪ ਦੇਖ ਕੇ ਆਏ ਹਾਂ, ਇਹ ਹੁਣ ਝੂਠ ਵੀ ਬੋਲਦਾ ਹੈ। ਭਾਈ ਘਨੱਈਆ ਜੀ ਹੱਥ ਜੋੜੇ ਸਿਰ ਨੀਵਾਂ ਕਹਿੰਦੇ, ਸਤਿਗੁਰੂ ਮੈਂ ਆਪ ਜੀ ਦਾ ਹੁਕਮ ਕਮਾਇਆ ਹੈ, ਜੰਗ 'ਚ ਪਾਣੀ ਦੀ ਸੇਵਾ ਕਰਨ ਦਾ ਹੁਕਮ ਸੀ, ਜ਼ਰੂਰਤਮੰਦ ਨੂੰ ਪਾਣੀ ਦੇਣ ਦਾ ਹੁਕਮ ਸੀ, ਮੈਨੂੰ ਉੱਥੋਂ ਜ਼ਰੂਰਤਮੰਦ ਹੀ ਦਿਸੇ। ਸਤਿਗੁਰੂ ਜੀ ਤੁਸੀਂ ਤਾਂ ਬਾਣੀ ਸਮਝਾਇਆ ਹੈ, ਨਾ ਕੋ ਵੈਰੀ ਨਾ ਏ ਬੇਗਾਨਾ ਸਗਲ ਸੰਗ ਹਮਕੋ ਬਣਿਹਾਈ। ਮੈਂ ਤਾਂ ਪੜ੍ਹਿਆ ਹੀ ਨਹੀਂ, ਸਗੋਂ ਗੁਰਬਾਣੀ ਦੇ ਅੰਦਰ ਮੈਨੂੰ ਇਹ ਵੀ ਗਿਆਨ ਹੈ ਕਿ ਸਭ ਕੋ ਮੀਤ ਹਮ ਆਪਣ ਕੀਨਾ ਹਮ ਸਭਨਾ ਕੇ ਸਾਜਣ।
ਗੁਰੂ ਬਾਣੀ ਤੋਂ ਮੈਂ ਇਹ ਸਿੱਖਿਆ ਲਈ ਹੈ, ਨਾ ਕੋ ਮੇਰਾ ਦੁਸ਼ਮਣ ਰਿਹਾ, ਨਾ ਹਮ ਕਿਸਕੇ ਬੈਰਾਈ। ਗੁਰੂ ਜੀ ਮੈਨੂੰ ਹਰ ਇੱਕ ਅੰਦਰ ਰੱਬੀ ਜੋਤ ਤੇ ਹਰ ਪਾਸੇ ਤੁਸੀਂ ਹੀ ਨਜ਼ਰ ਆ ਰਹੇ ਸੀ। ਗੁਰੂ ਜੀ ਤੁਸੀਂ ਸਬਕ ਹੀ ਏਕੇ ਦਾ ਪੜ੍ਹਾਇਆ ਹੈ, ਦੂਈ ਦਾ ਤੁਸੀਂ ਪੜ੍ਹਾਇਆ ਹੀ ਨਹੀਂ, ਮੈਂ ਪੜ੍ਹਿਆ ਹੀ ਨਹੀਂ, ਮੈਨੂੰ ਦੁਸ਼ਮਣ ਦਿਸਿਆ ਹੀ ਕੋਈ ਨਹੀਂ, ਬਸ ਤੁਸੀਂ ਹੀ ਤੁਸੀਂ ਸੀ। ਸਤਿਗੁਰੂ ਜੀ ਇਹ ਵੀ ਠੀਕ ਕਹਿ ਰਹੇ ਹਨ, ਇਹ ਆਪ ਜੀ ਦੇ ਹੁਕਮ ਤੇਗਾਂ ਵਾ ਕੇ ਧਰਮ ਦੇ ਦੁਸ਼ਮਣ ਮਾਰ ਰਹੇ ਸਨ, ਵਫ਼ਾਦਾਰੀ ਨਿਭਾ ਰਹੇ ਸਨ। ਮੈਂ ਨਾ ਕੋ ਵੈਰੀ, ਨਾ ਹੀ ਬੇਗਾਨਾ ਦੇ ਸਿਧਾਂਤ ਨੂੰ ਲੈ ਕੇ ਹਰ ਸਿੱਖ ਨੂੰ ਪਾਣੀ ਪਿਲਾ ਕੇ, ਹੁਣ ਹਰ ਸਿੱਖ ਨੂੰ ਅਤੇ ਹਰ ਮਨੁੱਖ ਨੂੰ ਜ਼ਰੂਰਤਮੰਦ ਨੂੰ ਪਾਣੀ ਪਿਲਾ ਕੇ, ਭਾਵੇਂ ਉਹ ਦੁਸ਼ਮਣ ਵੀ ਸੀ, ਉਹਨਾਂ ਅੰਦਰੋਂ ਦੁਸ਼ਮਣੀ ਨੂੰ ਮਾਰ ਰਿਹਾ ਸਾਂ, ਦੁਸ਼ਮਣੀ ਮੁਕਾ ਰਿਹਾ ਸਾਂ। ਸਤਿਗੁਰੂ ਜੀ ਜਹਾਂ ਕਹਾਂ ਇੱਕ ਰੂਪ ਤੁਮਾਰਾ, ਨਾ ਦੂਸਰ ਮੈਂ ਕਹੁ ਨਿਹਾਰਾ, ਸਾਹਮਣੇ ਰਹੇ ਬਿਰਾਜ ਸਮਾਨਾ, ਸਤਰ ਮਿੱਤਰ ਕਹੁ ਜਾਏ ਨਾ ਜਾਣਾ, ਸਭ ਥਲ ਤੁਮਰੋ ਰੂਪ ਨਿਹਾਰੋ, ਭੇਦ ਭਿੰਨ ਕੋ ਨਾ ਵਿਚਾਰੋ, ਮੋਕੋ ਤੋ ਇਮ ਹੀ ਦ੍ਰਿਸ਼ਟਾ ਵੈ, ਤੁਝ ਬਿਨ ਦੂਸਰ ਨਦਰ ਨਾ ਆਵੇ। ਸਤਿਗੁਰੂ ਪਾਤਸ਼ਾਹ ਮੈਂ ਤਾਂ ਪਾਣੀ ਲੈ ਕੇ ਤੁਹਾਡਾ ਹੁਕਮ ਮੰਨ ਕੇ ਹਰ ਜ਼ਰੂਰਤਮੰਦ ਨੂੰ ਪਾਣੀ ਪਿਲਾ ਰਿਹਾ ਸਾਂ, ਮੈਨੂੰ ਤਾਂ ਹਰ ਪਾਸੇ ਤੁਸੀਂ ਹੀ ਦਿਸਦੇ ਸੀ, ਮੈਨੂੰ ਤਾਂ ਕੋਈ ਦੂਸਰਾ ਦਿਸਿਆ ਹੀ ਨਹੀਂ, ਮੈਨੂੰ ਤਾਂ ਜਿੱਧਰੋਂ ਆਵਾਜ਼ ਆਉਂਦੀ ਉੱਧਰ ਦੇਖਦਾ, ਮੈਨੂੰ ਗੁਰ ਕਲਗੀਧਰ ਹੀ ਦਿਸਦਾ ਸੀ। ਕਮਾਲ ਦੀ ਜੀਵਨ ਜੋਤ ਸੀ, ਕਮਾਲ ਦੀ ਜੋ ਉਹਨਾਂ ਦੀ ਅਵਸਥਾ ਸੀ, ਪਾਤਸ਼ਾਹ ਮੈਨੂੰ ਤਾਂ ਸਭ ਪਾਸੇ ਤੁਹਾਡਾ ਹੀ ਪਸਰਿਆ ਪਸਾਰਾ ਨਜ਼ਰ ਆਉਂਦਾ ਹੈ, ਮਾਰਨ ਵਾਲੇ ਵੀ ਤੁਸੀਂ, ਜਿਵਾਲਣ ਵਾਲੇ ਵੀ ਤੁਸੀਂ, ਮੈਂ ਸਿਰਫ਼ ਤੁਹਾਡੇ ਸੇਵਕਾਂ ਨੂੰ ਹੀ ਜਲ ਪਿਲਾਈ ਜਾਂਦਾ ਹਾਂ। ਬਾਜ ਰਸਰੇ ਅਗਰ ਪਿਛਾਰੀ, ਬਾਂਧਤ ਹੈ ਹਮ ਸੇਵਕ ਥਾਰੀ, ਤੁਮ ਜੈ ਕੌਤਕ ਕੀ ਨਾ ਪਾਰਾ, ਸਿਰਜ ਪਾਲਣ ਤੁਮ ਪਾਲਣ ਸੰਘਾਰਾ। ਸਤਿਗੁਰੂ ਮੈਂ ਤਾਂ ਬਸ ਇਹੀ ਜਾਣਦਾ ਹਾਂ ਕਿ ਤੁਸੀਂ ਹੀ ਪੈਦਾ ਕਰਨ ਵਾਲੇ, ਤੁਸੀਂ ਮਾਰਨ ਵਾਲੇ, ਤੁਸੀਂ ਹੀ ਪਾਲਣ ਹਾਰ, ਤੇ ਹਰ ਪਾਸੇ ਤੁਸੀਂ ਰੱਬੀ ਰੂਪ, ਜਿਵੇਂ ਰੱਬ ਹਰ ਸ਼ਹਿਰ ਦੇ ਵਿੱਚ ਮੌਜੂਦ ਹੈ, ਪਰਮਾਤਮਾ ਹਰ ਸ਼ਹਿਰ 'ਚ ਮੌਜੂਦ ਹੈ, ਮੈਨੂੰ ਵੀ ਹਰ ਪਾਸੇ ਤੁਸੀਂ ਹੀ ਨਜ਼ਰ ਆ ਰਹੇ ਸੀ। ਗੁਰੂ ਪਿਆਰ ਵਾਲਿਓ, ਉਹਨਾਂ ਦੀ ਜੋ ਭਾਵਨਾ ਸੀ ਉਹ ਇਹ ਗੱਲ ਪ੍ਰਗਟ ਕਰ ਰਹੀ ਸੀ ਕਿ ਸਤਿਗੁਰੂ ਮੈਨੂੰ ਕੋਈ ਦੁਸ਼ਮਣ ਦਿਸਿਆ ਹੀ ਨਹੀਂ, ਹਿੰਦੂ ਤੁਰਕ ਸਿੱਖ ਹੈ ਜਿੱਤੇ, ਮੈਂ ਤਵ ਰੂਪ ਨਿਰਖ ਹੈ ਤਿੱਤੇ, ਸਤਿਗੁਰੂ ਮੈਨੂੰ ਸਾਰੇ ਹੀ ਤੇਰਾ ਰੂਪ ਦਿਸ ਰਹੇ ਸਨ। ਭਾਈ ਵੀਰ ਸਿੰਘ ਜੀ ਨੇ ਭਾਈ ਘਨੱਈਆ ਜੀ ਦੀ ਇਸ ਘਾਲਣਾ ਕਮਾਈ ਅਤੇ ਇਸ ਜਵਾਬ ਨੂੰ ਬੜਾ ਖੁੱਬਾ ਖੁੱਬੀ ਕਰਕੇ ਲਿਖਿਆ ਹੈ, ਤੈਨੂੰ ਪਿਆ ਪਲਾਵਾਂ ਪਾਣੀ ਸਿਰ ਮੇਰੇ ਦੇ ਸਾਈ, ਤੁਰਕ ਨਾ ਮੈਨੂੰ ਕੋਈ ਦਿਸਦਾ, ਤੂੰ ਸਭਣੀ ਦਿਸਿਆਈ, ਹੱਸੇ ਤੇ ਗੱਲ ਲਾਇਆ ਪਿਆਰਾ, ਡੱਬੀ ਹੱਥ ਫੜਾਈ, ਪਾਣੀ ਨਾਲ ਮਲਮ ਵੀ ਰੱਖੀ, ਲੋੜ ਪਈ ਤਾਂ ਲਾਈ। ਜਦੋਂ ਉਸਨੇ ਸਤਿਗੁਰੂ ਪਾਤਸ਼ਾਹ ਜੀ ਨੂੰ ਕਿਹਾ, ਸਤਿਗੁਰੂ ਮੈਂ ਤਾਂ ਪਾਣੀ ਪਿਲਾ ਰਿਹਾ ਸਾਂ, ਮੈਨੂੰ ਕੋਈ ਤੁਰਕ ਦਿਸਦਾ ਹੀ ਨਹੀਂ ਸੀ, ਹਰ ਪਾਸੇ ਤੁਸੀਂ ਦਿਸ ਰਹੇ ਸੀ, ਸਤਿਗੁਰਾਂ ਨੇ ਹੱਸ ਕੇ ਆਪਣੇ ਗਲੇ ਨਾਲ ਲਾਇਆ, ਤੇ ਕੋਲ ਪਈ ਮਲਮ ਦੀ ਜੋ ਪੱਟੀ ਸੀ, ਡੱਬੀ ਸੀ, ਉਹ ਡੱਬੀ ਚੁੱਕੇ ਨਾਲ ਪੱਟੀ ਵੀ ਦਿੱਤੀ ਕਿ ਲੈ ਭਾਈ ਹੁਣ ਇਹਨਾਂ ਨੂੰ ਪਾਣੀ ਦੇ ਨਾਲ ਮਲਮ ਵੀ ਲਾਈ, ਉੱਪਰ ਪੱਟੀ ਵੀ ਕਰੀ। ਇਹ ਸੁਣ ਕੇ ਗੁਰੂ ਜੀ ਨੇ ਕਿਹਾ, ਨਿਹਾਲਾ ਤੂੰ ਨਿਹਾਲ ਹੋ ਗਿਆ ਹੈ ਭਾਈ, ਨਿਹਾਲ ਹੋ ਗਿਆ ਹੈ, ਕਿ ਇਸ ਨੂੰ ਹੁਣ ਪੂਰਨ ਗਿਆਨ ਹੋ ਗਿਆ ਹੈ, ਇਸਨੇ ਵੈਰਾਗ ਦੀ ਆਖਰੀ ਮੰਜ਼ਿਲ ਪਾ ਲਈ ਹੈ, ਖਿਮਾ ਦੇ ਘਰ ਚਲਾ ਗਿਆ ਹੈ, ਸਭ ਸ਼ੰਕੇ ਮੁੱਕ ਗਏ ਹਨ, ਬਾਣੀ ਅੰਦਰ ਵਸ ਗਈ ਹੈ, ਤੇ ਸਮਾਧੀ ਦੀ ਉਹ ਅਵਸਥਾ ਮਿਲ ਗਈ ਹੈ ਜਿਸ ਵਿੱਚ ਧਿਆਨ ਨਹੀਂ ਉਖੜਦਾ, ਆਪਣਾ ਪਰਾਇਆ ਖਤਮ ਹੋ ਚੁੱਕਿਆ ਹੈ, ਸਮਾਧਾਨ ਮੋਖ ਅਪਾਰਾ, ਮਹਾਂਵਾਕ ਸਰਵਣ ਰੁਚਧਾਰਾ, ਖੱਟ ਸਮਾਧ ਨਿਧ ਆਸਨ ਆਦਾ, ਸੋ ਸਭ ਫਲਤਾ ਗੁਰਪ੍ਰਸਾਦਾ। ਇਹ ਪੁਰਾਤਨ ਹਵਾਲੇ ਉਸ ਵੇਲੇ ਦੇ ਉਹਨਾਂ ਦੀ ਅਵਸਥਾ ਨੂੰ ਬਿਆਨ ਕਰਦੇ ਹਨ। ਆਪ ਜੀ ਦੀ ਸੇਵਾ ਬਾਰੇ ਕਿਸੇ ਵਿਦਵਾਨ ਨੇ ਬੜਾ ਸੁੰਦਰ ਕਰਕੇ ਕਿਹਾ ਹੈ ਕਿ ਆਪ ਜੀ ਦੀ ਸੇਵਾ ਤੇ ਅਵਸਥਾ ਇਹ ਸੀ, ਤਪ ਦੇ ਸੀਨਿਆਂ ਨੂੰ ਪਾਣੀ ਪਿਲਾ ਕੇ ਠਾਰਦੇ ਨੇ, ਹਰ ਇੱਕ ਇਨਸਾਨ ਚੋਂ ਰੱਬੀ ਨੂੰ ਨੂਰ ਨੂੰ ਨਿਹਾਰਦੇ ਨੇ, ਸਿੱਖੀ ਤਾਂਹੀਓ ਤਾਂ ਅਜੀਤ ਚਬੋਤੇ ਉਹ ਸੱਚੇ ਸਰਦਾਰ ਨੇ, ਭਾਈ ਘਨੱਈਆ ਜੀ ਦੁਸ਼ਮਣ ਨਹੀਂ ਦੁਸ਼ਮਣੀ ਨੂੰ ਮਾਰਦੇ ਨੇ, ਸ਼ਿਕਾਇਤ ਕੀਤੀ ਸਿੱਖਾਂ ਤਾਂ ਅੱਗੇ ਪੇਸ਼ ਹੋਏ, ਆਤਮਾ ਦੀ ਦੇਖ ਅਵਸਥਾ ਖੁਸ਼ ਦਸ਼ਮੇਸ਼ ਹੋਏ, ਤੇ ਪਾਣੀ ਪੱਟੀ ਨਾਲ ਬਖਸ਼ੇ ਉਹਨਾਂ ਮਲਮ ਸਤਿਕਾਰ ਦੇਣੇ, ਭਾਈ ਘਨੱਈਆ ਜੀ ਦੁਸ਼ਮਣ ਨਹੀਂ ਦੁਸ਼ਮਣੀ ਨੂੰ ਮਾਰ ਦੇਣੇ। ਭਾਈ ਘਨੱਈਆ ਜੀ ਦੀ ਸ਼ਖਸੀਅਤ ਐਸੀ ਸੀ, ਆਪ ਜੀ ਕਿਹਾ ਕਰਦੇ ਸਨ, ਤਨ ਮਨ ਧਨ ਨਾਲ ਸਿਮਰਨ ਕਰਨਾ ਹੀ ਸਿੱਖੀ ਹੈ, ਇਸ ਦੀ ਵਿਆਖਿਆ ਕਰਦੇ ਹੋਏ ਦੱਸਦੇ, ਤਨ ਦਾ ਸਿਮਰਨ ਹੈ ਸੰਗਤ ਜਾ ਕੇ ਕੀਰਤਨ ਸੁਣਨਾ ਸੁਣਾਉਣਾ, ਇੰਦਰੀ ਜੋ ਨੇ ਵਸ ਕਰਨੇ, ਕਾਮਾਦਿਕ ਨੂੰ ਰੋਕਣਾ, ਸੰਜਮ ਵਿੱਚ ਵਿਚਰਨਾ, ਸਵਾਦਾਂ ਪਿੱਛੇ ਨਾ ਜਾਣਾ, ਜੋ ਕਮਾਉਣਾ ਜਿਹਾ ਆਪਣੇ ਲਈ ਵਰਤਣਾ, ਤੇ ਆ ਦੂਜਿਆਂ ਦੀ ਲੋੜ ਪੂਰੀ ਕਰਨ ਲਈ ਲਗਾਉਣਾ। ਭਗਵਤ ਅਰਥ ਉਤਾਰਾ ਧਨਾ, ਕਿਆ ਪਰ ਕਾ ਕਿਆ ਆਪਣਾ ਤਨਾ, ਮਨ ਦਾ ਸਿਮਰਨ ਹੈ ਜੇ ਤਨ ਰੁਕੇ ਵੀ ਆਲਸ ਵਿੱਚ ਆਏ, ਨਿਸਲ ਨਾ ਹੋਣ ਦੇਈਏ, ਮਨ ਨੂੰ ਹੱਲਾਸ਼ੇਰੀ ਦੇ, ਤਨ ਨੂੰ ਵਾਹਿਗੁਰੂ ਵੱਲ ਲਗਾਵੇ। ਜਿਵੇਂ ਜੰਗ ਵਿੱਚ ਯੋਧਾ ਸਿਰਫ ਲੜਨ ਭਿੜਨ ਦੀ ਸੋਚਦਾ ਹੈ, ਜਿਵੇਂ ਜੰਗ ਵਿੱਚ ਯੋਧਾ ਸਿਰਫ ਲੜਨ ਭਿੜਨ ਦੀ ਸੋਚਦਾ ਹੈ, ਉਹ ਚੁੱਕਿਆ ਨਹੀਂ ਮਰਿਆ ਨਹੀਂ,
ਇਸ ਤਰ੍ਹਾਂ ਮਨ ਨੂੰ ਪਰਮਾਤਮਾ ਵੱਲੋਂ ਚੁੱਕਣ ਨਾ ਦੇਵੇ। ਸਫਲ ਪੁਰਖ ਉਹ ਹੀ ਹੈ ਜਿਸ ਨੇ ਤਨ ਮਨ ਧਨ ਨਾਲ ਸਿਮਰਨ ਕੀਤਾ ਹੈ। ਭਾਈ ਸਾਹਿਬ ਜੀ ਦੀ 1718 ਦੇ ਵਿੱਚ ਜੋ ਸੀ ਉਹ ਇਸੇ ਤਰ੍ਹਾਂ ਮਨੁੱਖਤਾ ਦੀ ਸੇਵਾ ਕਰਦਿਆਂ ਅਕਾਲ ਚਲਾਣਾ ਜੋ ਸੀ ਉਹ ਉਹਨਾਂ ਨੇ ਕੀਤਾ। ਗੁਰੂ ਪਾਤਸ਼ਾਹ ਦੇ ਉਸ ਮਹਾਨ ਗੁਰਸਿੱਖ ਨੇ ਜੋ ਇੱਕ ਇਤਿਹਾਸ ਮੈਦਾਨੇ ਜੰਗ ਅੰਦਰ ਸਿਰਜਿਆ ਹੈ, ਉਸ ਦਾ ਕੋਈ ਸਾਣੀ ਸੰਸਾਰ ਦੇ ਇਤਿਹਾਸ ਵਿੱਚ ਨਹੀਂ ਲੱਭਦਾ। ਉਹਨਾਂ ਦੀ ਸ਼ਖਸੀਅਤ ਨੇ ਸੰਸਾਰ 'ਚ ਸਿੱਖਾਂ ਦੀ ਸੂਰਬੀਰਤਾ, ਬਹਾਦਰੀ, ਜੁਝਾਰੂ ਸੁਭਾਅ ਦੇ ਨਾਲ ਸੇਵਾ ਦੀ ਇੱਕ ਲਾਮਿਸਾਲ ਦਿੱਖ ਜੋ ਸੀ ਉਹ ਪ੍ਰਗਟ ਕੀਤੀ, ਜਿਸ 'ਚ ਸਿੱਖ ਦੁਸ਼ਮਣ ਜ਼ਖਮੀ ਹੋਏ ਨੂੰ ਵੀ ਪਾਣੀ ਪਿਲਾ ਉੱਠ ਖੜਾ ਕਰ ਦਿੰਦਾ ਹੈ, ਭਾਵੇਂ ਉਹ ਦੁਸ਼ਮਣ ਮੁੜ ਇਹਨਾਂ ਵਿਰੋਧ ਹੀ ਕਿਉਂ ਨਾ ਲੜੇ। ਜਿੱਥੇ ਸਿੱਖ ਸੂਰਬੀਰ ਜੁਝਾਰੂ ਜ਼ੁਲਮ ਵਿਰੁੱਧ ਲੜਦਾ ਹੈ, ਸਿੱਖੀ ਦਾ ਗੁਣ ਹੈ ਜੋ ਵਿਦਵਾਨਾਂ ਨੇ ਕਲਮਬੰਦ ਕੀਤਾ ਹੈ ਕਿ ਸਿੱਖ ਜੋ ਹੈ ਇਹਦੇ ਅੰਦਰ ਕੋਈ ਇੱਕੋ ਗੁਣ ਨਹੀਂ ਕਿ ਕੇਵਲ ਸੰਤ ਹੈ, ਕੇਵਲ ਇੱਕੋ ਗੁਣ ਨਹੀਂ ਕਿ ਕੇਵਲ ਸਿਪਾਹੀ ਹੈ, ਇਹਦੇ ਅੰਦਰ ਬਹੁਤੇ ਗੁਣ ਨੇ। ਇਹ ਤਾਂ ਗੁਣੀ ਨਿਧਾਨ ਖਾਲਸਾ ਹੈ, ਉਹਦੇ ਵਾਸਤੇ ਵਿਦਵਾਨ ਲਿਖਦੇ ਨੇ ਇਹ ਜ਼ਾਲਮ ਦਾ ਜ਼ੁਲਮ ਨਾ ਸਹਿੰਦੀ ਹੈ, ਸਿੱਖੀ ਦੇ ਵਾਸਤੇ ਇਹ ਜ਼ਾਲਮ ਦਾ ਜ਼ੁਲਮ ਨਾ ਸਹਿੰਦੀ ਹੈ, ਅਬਦਾਲੀ ਨਾਲ ਟੱਕਰ ਲੈਂਦੀ ਹੈ, ਜਦੋਂ ਚੋਟ ਨਗਾਰੇ ਵੱਜਦੀ ਹੈ ਇਹਦੀ ਧਮਕ ਜਮਰੋਦ ਚ ਪੈਂਦੀ ਹੈ, ਖੈਬਰ ਦੇ ਦਰਿਆ ਅੰਦਰ ਵੀ ਮੈਂ ਗੂੰਜਾਂ ਪਾਉਂਦੀ ਡਿੱਠੀ ਹੈ, ਇਹ ਸਿੱਖੀ ਉਹੀਓ ਸਿੱਖੀ ਹੈ। ਇਹ ਜ਼ੁਲਮ ਕਿਸੇ ਤੇ ਕਰਦੀ ਨਹੀਂ ਤੇ ਆਪ ਜ਼ੁਲਮ ਇਹ ਜਰਦੀ ਨਹੀਂ, ਇਹ ਜ਼ੁਲਮ ਕਿਸੇ ਤੇ ਕਰਦੀ ਨਹੀਂ ਤੇ ਆਪ ਜ਼ੁਲਮ ਇਹ ਜਰਦੀ ਨਹੀਂ, ਇਹ ਭਾਜੀ ਪਲ ਵਿੱਚ ਮੋੜ ਦੇਵੇ ਤੇ ਕਿਸੇ ਕੋਲੋਂ ਵੀ ਡਰਦੀ ਨਹੀਂ, ਇਹ ਨੀਹਾਂ ਚ ਆਪ ਚੀਨ ਵਾਕੇ ਵੀ ਮੈਂ ਹੱਸੂ ਹੱਸੂ ਕਰਦੀ ਡਿੱਟੀ ਹੈ, ਇਹ ਸਿੱਖੀ ਉਹ ਸਿੱਖੀ ਹੈ। ਇਹ ਸੂਰਬੀਰਤਾ ਦੀਆਂ ਮਿਸਾਲਾਂ, ਇਹ ਸਬਰ ਨਾਲ ਜਬਰ ਦੀ ਜਿੱਤਣ ਦੀਆਂ ਸਿਫਤਾਂ ਜਿੱਥੇ ਕਵੀ ਨੇ ਕੀਤੀਆਂ ਉੱਥੇ ਨਾਲ ਹੀ ਅਗਲਾ ਪੱਖ ਜੋ ਹੈ ਰੱਖਿਆ ਹੈ, ਇਹ ਫੱਟਾਂ ਤੇ ਮਲਮ ਵੀ ਲਾਉਂਦੀ ਹੈ, ਵੈਰੀ ਨੂੰ ਜਲ ਛਕਾਉਂਦੀ ਹੈ, ਇਹਨੂੰ ਇੱਕੋ ਰੂਪ ਹੀ ਦਿਸਦਾ ਹੈ ਜਦੋਂ ਆਪਣੀ ਨਜ਼ਰ ਘੁਮਾਉਂਦੀ ਹੈ, ਇਹਦੀ ਸ਼ਾਨ ਉਚਾਈ ਸਭਨਾਂ ਤੋਂ, ਇਹਦੀ ਸੂਰਤ ਤੋਂ ਮੈਂ ਡਿੱਠੀ ਹੈ, ਇਹ ਸਿੱਖੀ ਉਹ ਸਿੱਖੀ ਹੈ। ਭਾਈ ਘਨੱਈਆ ਜੀ ਜਿਨ੍ਹਾਂ ਨੇ ਮਹਾਨ ਸਿੱਖੀ ਕਮਾਈ, ਦੁਨੀਆਂ ਦੇ ਮਹਾਨ ਜੋ ਨੇ ਉਹ ਗੁਰਸਿੱਖ ਨੇ ਜਿਨ੍ਹਾਂ ਨੇ ਮੈਦਾਨੇ ਜੰਗ ਦੇ ਅੰਦਰ ਵੀ ਜੋ ਸੀ ਆਪਣੇ ਤੇ ਪਰਾਏ ਦੇ ਉਸ ਸੰਸਾਰ ਵਿੱਚ ਜੋ ਇੱਕ ਵੱਡੀ ਬਿਮਾਰੀ ਹੈ ਉਸ ਤੋਂ ਉੱਪਰ ਉੱਠ ਕੇ ਮਨੁੱਖਤਾ ਦੀ ਸੇਵਾ ਕੀਤੀ, ਇਹ ਉਹ ਮਹਾਨ ਗੁਰਸਿੱਖ ਸਨ। ਪਰ ਸ਼ਾਇਦ ਇਸ ਦੀ ਉੱਚੀ ਸ਼ਾਨ ਨੂੰ, ਜੋ ਸਿੱਖੀ ਦੀ ਉੱਚੀ ਸ਼ਾਨ ਹੈ, ਇਸ ਨੂੰ ਅਸੀਂ ਦੁਨੀਆਂ ਤੱਕ ਪੁਜਾ ਹੀ ਨਹੀਂ ਸਕੇ। ਇਸ ਸਿੱਖੀ ਦੇ ਇਤਨੇ ਮਹਾਨ ਸੁਨਹਿਰੀ ਅਸੂਲ ਹਨ ਕਿ ਵਿਸ਼ਵ ਧਰਮ ਹੋਣਾ ਚਾਹੀਦਾ ਸੀ, ਪਰ ਅਫਸੋਸ ਅਸੀਂ ਇਨਸਾਫ਼ ਨਾ ਕਰ ਸਕੇ। ਆਪਣੀ ਇਸ ਮਹਾਨ ਸਿੱਖੀ ਨਾਲ ਅੱਜ ਵੀ ਭਾਈ ਘਨੱਈਆ ਜੀ ਦੇ ਵਾਰਸ ਉਹਨਾਂ ਦੇ ਇਸ ਮਹਾਨ ਸੇਵਾ ਤੋਂ ਸੇਧ ਲੈ ਕੇ ਭਾਵੇਂ ਪੂਰੇ ਵਿਸ਼ਵ ਵਿੱਚ ਮਨੁੱਖਤਾ ਜ਼ਰੂਰਤਮੰਦਾਂ ਦੀ ਸੇਵਾ 'ਚ ਹਨ, ਜਿਤਨਾ ਪੈਸਾ ਜ਼ਰੂਰਤਮੰਦਾਂ ਮੁਸੀਬਤ 'ਚ ਫਸਿਆਂ ਤੇ ਲੰਗਰ ਦਵਾਈਆਂ ਤੇ ਹੋਰ ਜ਼ਰੂਰਤ ਵਸਤੂਆਂ ਦੇਣ ਤੇ ਸਿੱਖ ਕੌਮ ਹਰ ਰੋਜ਼ ਖਰਚ ਕਰ ਰਹੀ ਹੈ, ਸ਼ਾਇਦ ਸੰਸਾਰ ਦੇ ਕਈ ਮੁਲਕਾਂ ਦਾ ਇੰਨਾ ਇੰਨਾ ਬਜਟ ਵੀ ਹੋਵੇਗਾ। ਪਰ ਇਹ ਸਭ ਕੁਝ ਕਰਕੇ ਵੀ ਅਸੀਂ ਗੁਰੂ ਪਾਤਸ਼ਾਹ ਦੇ ਮਹਾਨ ਫਲਸਫਾ, ਸਿੱਖੀ ਦੇ ਸੁਨਹਿਰੀ ਸਿਧਾਂਤ, ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਵਿਸ਼ਵ ਪੱਧਰ ਤੇ ਹਰ ਮਨੁੱਖ ਤੱਕ ਪੁਜਾ ਹੀ ਨਹੀਂ ਸਕੇ। ਅਸੀਂ ਸੰਸਾਰ ਭਰ 'ਚ ਸੇਵਾ ਕਰਕੇ ਵੀ ਉਹਨਾਂ ਨੂੰ ਨਹੀਂ ਦੱਸ ਸਕੇ ਅਸੀਂ ਕੌਣ ਹਾਂ। ਭਾਵੇਂ ਕੋਈ ਕੁਦਰਤੀ ਆਫਤਾਂ ਨੇ, ਭਾਵੇਂ ਕੋਰੋਨਾ ਦਾ ਕਾਲ ਹੈ, ਭਾਵੇਂ ਕਿਤੇ ਜੰਗ ਯੁੱਧ ਛਿੜੇ ਹੋਏ ਨੇ, ਸਿੱਖ ਜੋ ਅੱਜ ਵੀ ਮਨੁੱਖਤਾ ਦੀ ਸੇਵਾ ਵਿੱਚ ਜੂਝ ਰਹੇ ਨੇ, ਅੱਜ ਵੀ ਜਿੱਥੇ ਵੀ ਅਸੀਂ ਦੇਖ ਰਹੇ ਹਾਂ ਸਿੱਖ ਹਰ ਜ਼ਰੂਰਤਮੰਦ ਦੇ ਕੋਲ ਪਹੁੰਚ ਰਿਹਾ ਹੈ। ਕਈ ਕਈ ਹਸਪਤਾਲਾਂ ਦੇ ਬਾਅਦ ਸਿੱਖਾਂ ਦੇ ਮੁਫ਼ਤ ਲੰਗਰ ਚੱਲ ਰਹੇ ਨੇ। ਪਤਾ ਨਹੀਂ ਕਿੰਨੇ ਜ਼ਰੂਰਤਮੰਦ, ਜ਼ਰੂਰਤਮੰਦ ਤੋਂ ਭਾਵ ਕਈ ਲੋਕੀ ਜਿਨ੍ਹਾਂ ਦੇ ਜੇਬ 'ਚ ਪੈਸਾ ਹੋ ਸਕਦਾ ਹੈ ਪਰ ਉਹਨਾਂ ਨੂੰ ਲੰਗਰ ਛਕਣ ਵਾਸਤੇ ਨਹੀਂ ਮਿਲ ਰਿਹਾ, ਉਹ ਪੈਸੇ ਨੂੰ ਉਸ ਵੇਲੇ ਨਹੀਂ ਖਾ ਸਕਦੇ, ਉਹ ਕਿਸੇ ਨੇੜੇ ਦੇ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਲੰਗਰ ਛਕ ਲੈਂਦੇ ਹਨ। ਕਈ ਲੋਕੀ ਜੋ ਉਹਨਾਂ ਦੇ ਕੋਲ ਜ਼ਰੂਰਤਮੰਦ ਇਸ ਕਰਕੇ ਨੇ ਕਿ ਭਾਵੇਂ ਉਹਨਾਂ ਦੇ ਕੋਲ ਸਭ ਕੁਝ ਹੈ ਪਰ ਉਸ ਵੇਲੇ ਉਸ ਸਭ ਕੁਝ ਹੁੰਦਿਆਂ ਵੀ ਉਹਨਾਂ ਦੀ ਜ਼ਰੂਰਤ ਜੋ ਹੈ ਪੂਰੀ ਨਹੀਂ ਹੋ ਰਹੀ। ਅਸੀਂ ਦੇਖਦੇ ਹਾਂ ਹੜ੍ਹ ਪੀੜਤ ਜਦੋਂ ਹੜ੍ਹ ਆ ਜਾਂਦੇ ਨੇ, ਉਹ ਜਿੰਨੇ ਮਰਜ਼ੀ ਅਮੀਰ ਹੋਏ ਹੋਣ, ਉਹਨਾਂ ਦੇ ਕੋਲ ਜੇਕਰ ਥੋੜੇ ਬਹੁਤੇ ਪੈਸੇ ਵੀ ਜੇਬ 'ਚ ਨੇ, ਪਰ ਦੂਜਾ ਪੱਖ ਇਹ ਹੁੰਦਾ ਉਹਨਾਂ ਨੂੰ ਪੀਣ ਦਾ ਪਾਣੀ ਨਹੀਂ, ਉਹਨਾਂ ਨੂੰ ਖਾਣ ਵਾਸਤੇ ਕੁਝ ਨਹੀਂ, ਉਹ ਜਿੰਨੇ ਮਰਜ਼ੀ ਅਮੀਰੀ ਵਾਲਾ ਜੀਵਨ ਜੀ ਰਹੇ ਹੋਣ, ਬੈਂਕਾਂ ਦੇ ਵਿੱਚ ਜਿੰਨਾ ਮਰਜ਼ੀ ਪੈਸਾ ਹੋਵੇ, ਜਿੰਨਾ ਮਰਜ਼ੀ ਉਹਨਾਂ ਦਾ ਵੱਡਾ ਵੱਧ ਵਪਾਰ ਹੋਵੇ, ਪਰ ਉਸ ਵੇਲੇ ਉਹ ਜ਼ਰੂਰਤਮੰਦ ਨੇ ਤੇ ਸਿੱਖ ਜੋ ਨੇ ਸੰਸਥਾਵਾਂ ਉਹਨਾਂ ਦੀ ਜ਼ਰੂਰਤ ਨੂੰ ਪੂਰਾ ਕਰਨ ਵਾਸਤੇ ਉੱਥੇ ਪੁੱਜ ਜਾਂਦੀਆਂ ਨੇ। ਇਹ ਸਭ ਕੁਝ ਕੇਵਲ ਭਾਰਤ ਦੇ ਅੰਦਰ ਹੀ ਨਹੀਂ ਬਲਕਿ ਪੂਰੇ ਸੰਸਾਰ ਦੇ ਅੰਦਰ ਸਿੱਖ ਸੰਸਥਾਵਾਂ, ਸਿੱਖ ਗੁਰੂ ਘਰ ਜੋ ਨੇ ਉਹ ਕਰ ਰਹੇ ਹਨ, ਪਰ ਅਸੀਂ ਜਿਨ੍ਹਾਂ ਦੀ ਸੇਵਾ ਕਰ ਰਹੇ ਹਾਂ ਉਹਨਾਂ ਨੂੰ ਦੱਸ ਹੀ ਨਹੀਂ ਸਕੇ ਅਸੀਂ ਕੌਣ ਹਾਂ। ਕੁਝ ਤਾਂ ਹਾਲਾਂ ਵੀ ਇਹੋ ਸੋਚਦੇ ਹੋਣੇ ਕਿ ਇਹਨਾਂ ਦੀ ਸ਼ਾਇਦ ਇਹ ਡਿਊਟੀ ਹੈ ਕਿ ਹੜ੍ਹ ਆਏ ਨੇ ਤੇ ਇਹ ਕੋਈ ਇਹਨਾਂ ਦੀ ਡਿਊਟੀ ਹੈ, ਇਹ ਆ ਕੇ ਕੰਮ ਕਰ ਰਹੇ ਹਨ। ਅਸੀਂ ਕਿਸੇ ਤੱਕ ਸੱਚ ਕਰਕੇ ਆਪਣਾ ਆਪਣੇ ਗੁਰਮਤ ਦਾ, ਗੁਰੂ ਘਰ ਦੇ ਸਿਧਾਂਤਾਂ ਦਾ, ਸਿੱਖੀ ਦਾ ਪ੍ਰਚਾਰ ਹੀ ਨਹੀਂ ਕਰ ਸਕਦੇ। ਲੋਕੀ ਆਪਣਾ ਪਿੱਤਲ ਜੋ ਸੀ ਉਹ ਸੋਨੇ ਦੇ ਭਾਅ ਵੇਚ ਗਏ, ਅਸੀਂ ਆਪਣੇ ਸੋਨੇ ਨੂੰ ਲੋਹੇ ਦੇ ਭਾਅ ਵੀ ਨਹੀਂ ਵੇਚ ਸਕੇ। ਲੋਕਾਂ ਨੇ ਧੂਣੇ ਦੇ ਪਹਾੜ ਖੜੇ ਕਰ ਲਏ
ਪਰ ਅਸੀਂ ਇਤਨੀਆਂ ਉਚਾਈਆਂ ਤੇ ਬੁਲੰਦੀਆਂ ਦੇ ਉੱਤੇ ਹੁੰਦਿਆਂ ਵੀ ਆਪਣੀ ਪਹਿਚਾਣ ਦੁਨੀਆ ਨੂੰ ਦੇ ਸਕੇ। ਭਾਈ ਅਸੀਂ ਭਾਈ ਕਨ੍ਹੱਈਆ ਜੀ ਦੀ ਸੋਚ ਸਿੱਖੀ ਦੇ ਨਾਲ ਇਨਸਾਫ਼ ਨਹੀਂ ਕੀਤਾ। ਭਾਈ ਕਨ੍ਹੱਈਆ ਜੀ ਨੂੰ ਜੰਗ 'ਚ ਵੀ ਦੁਸ਼ਮਣ ਜੋ ਸੀ ਉਹ ਦੁਸ਼ਮਣ ਨਹੀਂ ਸੀ ਦਿਸਦਾ, ਅਸੀਂ ਉਹਨਾਂ ਦੇ ਉਹਨਾਂ ਸਿਧਾਂਤਾਂ ਨੂੰ ਪੂਰਨ ਤੌਰ ਦੇ ਉੱਤੇ ਅਪਣਾ ਨਹੀਂ ਸਕੇ। ਉਹਨਾਂ ਦੇ ਉੱਤੇ ਬਾਣੀ ਦਾ ਅਸਰ ਸੀ, ਗੁਰੂ ਸਿਧਾਂਤਾਂ ਤੇ ਫਲਸਫੇ ਦਾ ਅਸਰ ਸੀ। ਉਹ ਸੱਚ ਕਹਿ ਰਹੇ ਸਨ ਕਿ ਮੈਂ ਦੁਸ਼ਮਣ ਨਹੀਂ ਦੁਸ਼ਮਣੀ ਮਾਰ ਰਿਹਾ। ਬਹੁਤ ਕਮਾਲ ਦੀ ਗੱਲ ਸੀ, ਮੈਂ ਦੁਸ਼ਮਣ ਨਹੀਂ ਦੁਸ਼ਮਣੀ ਮਾਰ ਰਿਹਾ। ਜਦੋਂ ਕੋਈ ਪਿਆਸਾ ਹੈ ਉਹ ਜੰਗ ਵਾਲੇ ਪਾਸਿਓਂ ਹਟਿਆ ਹੈ, ਡਿੱਗਿਆ ਹੈ, ਫੱਟੜ ਹੈ, ਉਹ ਮੁੜ ਸ਼ਸਤਰ ਨਹੀਂ ਚੁੱਕ ਰਿਹਾ, ਉਹ ਪਾਣੀ ਪਿਲਾ ਰਹੇ ਨੇ ਕਿ ਸ਼ਾਇਦ ਪਾਣੀ ਪੀ ਕੇ ਇਹਦੇ ਅੰਦਰੋਂ ਦੁਸ਼ਮਣੀ ਮੁੱਕ ਜਾਵੇ। ਅਤੇ ਸੱਚ ਹੋਇਆ ਵੀ, ਇੱਕ ਜੋ ਜਿਸ ਫੱਟੜ ਨੂੰ ਉਹਨਾਂ ਪਾਣੀ ਪਿਲਾਇਆ ਉਹ ਕਹਿਣ ਲੱਗਾ ਕਿ ਭਾਈ ਕਿਤੇ ਇਸ ਤੇ ਤੇਰਾ ਗੁਰੂ ਨਾਰਾਜ਼ ਤੇ ਨਹੀਂ ਹੋਵੇਗਾ? ਉਹ ਕਹਿਣ ਲੱਗੇ ਨਹੀਂ, ਮੇਰਾ ਗੁਰੂ ਬੜਾ ਉਦਾਰਵਾਦੀ ਹੈ, ਮੇਰਾ ਗੁਰੂ ਜੋ ਹੈ ਉਹ ਕਿਸੇ ਨੂੰ ਵੈਰੀ ਸਮਝਦਾ ਹੀ ਨਹੀਂ, ਉਹਦਾ ਵੈਰ ਕਿਸੇ ਦੇ ਨਾਲ ਨਹੀਂ, ਉਹ ਕੇਵਲ ਤੇ ਕੇਵਲ ਜ਼ੁਲਮ ਦਾ ਵੈਰੀ ਹੈ। ਤੂੰ ਜ਼ਾਲਮ ਦਾ ਸਾਥ ਛੱਡ, ਤੂੰ ਜ਼ੁਲਮ ਛੱਡ ਦੇ, ਗੁਰੂ ਤੇਰਾ ਮਿੱਤਰ ਹੈ। ਉਹ ਵਿਅਕਤੀ ਭਾਈ ਕਨ੍ਹੱਈਆ ਜੀ ਦਾ ਸਾਥੀ ਬਣਿਆ, ਅਤੇ ਇਤਿਹਾਸ ਦੱਸਦਾ ਹੈ ਕਿ ਜਿੱਥੇ ਭਾਈ ਕਨ੍ਹੱਈਆ ਜੀ ਮਨੁੱਖਤਾ ਦੀ ਸੇਵਾ ਕਰਦੇ ਸਨ, ਉੱਥੋਂ ਜਦੋਂ ਇਹ ਵਾਪਸ ਆਨੰਦਪੁਰ ਆਏ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦਾ ਸੁਣ ਕੇ, ਤਾਂ ਉਹ ਵਿਅਕਤੀ ਸ਼ਾਇਦ ਨਾਮ ਇਤਿਹਾਸ ਦੇ ਅੰਦਰ ਉਹਨਾਂ ਦਾ ਉਸਦਾ ਜੋ ਹੈ ਨੂਰ ਖਾਨ ਆਉਂਦਾ ਹੈ, ਇਸ ਤਰ੍ਹਾਂ ਦਾ ਕੋਈ ਇਤਿਹਾਸ ਦੇ ਵਿੱਚ ਨਾਮ ਹੈ, ਉਹ ਜੋ ਸੀ ਉਸ ਧਰਮਸਥਾਨ ਦਾ ਅਗਲਾ ਜੋ ਸੇਵਾਦਾਰ ਬਣਿਆ, ਭਾਵ ਜੋ ਉਹਨਾਂ ਦਾ ਤਰੀਕਾਕਾਰ ਸੀ ਉਸਨੂੰ ਉਸਨੇ ਅੱਗੇ ਚਲਾਉਣਾ, ਮਨੁੱਖਤਾ ਦੀ ਸੇਵਾ ਕਰਨੀ ਸ਼ੁਰੂ ਕੀਤੀ। ਗੁਰੂ ਪਿਆਰ ਵਾਲਿਓ, ਭਾਈ ਕਨ੍ਹੱਈਆ ਜੀ ਜੰਗ ਵਿੱਚ ਵੀ ਦੁਸ਼ਮਣ ਨੂੰ ਦੁਸ਼ਮਣ ਨਹੀਂ ਸਨ ਸਮਝਦੇ। ਅਸੀਂ ਆਪਣੇ ਘਰ ਪਰਿਵਾਰਾਂ, ਆਂਢ ਗੁਆਂਢ, ਸੰਸਥਾਵਾਂ, ਜਥੇਬੰਦੀਆਂ 'ਚ ਹੀ ਪਤਾ ਨਹੀਂ ਕਿੰਨੇ ਕਿੰਨੇ ਦੁਸ਼ਮਣ ਦੇਖ ਰਹੇ ਹਾਂ। ਹੋਰ ਤਾਂ ਹੋਰ, ਗੁਰੂ ਘਰ ਦੇ ਅੰਦਰ ਗੁਰੂ ਦੀ ਸੰਗਤ 'ਚ ਬੈਠੇ ਵੀ ਇੱਕ ਦੂਜੇ ਨੂੰ ਜੋ ਹੈ ਵਿਰੋਧੀ ਹੀ ਸਮਝਦੇ ਹਾਂ, ਦੁਸ਼ਮਣ ਹੀ ਸਮਝਦੇ ਹਾਂ। ਇਹ ਮੇਰਾ ਹੈ, ਇਹ ਪਰਾਇਆ ਹੈ, ਇਹ ਮੇਰੇ ਧੜੇ ਦਾ ਹੈ, ਇਹ ਫਲਾਣੇ ਧੜੇ ਦਾ ਹੈ, ਇਹ ਮੇਰੀ ਵਿਚਾਰਧਾਰਾ ਦਾ ਹੈ, ਇਹ ਫਲਾਣੀ ਵਿਚਾਰਧਾਰਾ ਦਾ ਹੈ, ਇਹਦਾ ਮੇਰੇ ਨਾਲ ਜੋ ਹੈ ਮੇਲ ਨਹੀਂ, ਇਹ ਮੇਰੀ ਗੱਲ ਨੂੰ ਨਹੀਂ ਮੰਨਦਾ, ਮੈਂ ਇਸ ਨੂੰ ਆਪਣਾ ਨਹੀਂ ਮੰਨਦਾ। ਕਦੋਂ ਮਿਟੇਗਾ ਇਹ ਸਭ ਕੁਝ? ਭਾਈ ਕਨ੍ਹੱਈਆ ਜੀ ਸੱਚ ਮਨੁੱਖਤਾ ਦੇ ਅਲੰਬਰ ਉਦਾਰ ਸਨ, ਜਿਨ੍ਹਾਂ ਨੇ ਇਤਿਹਾਸ ਦੇ ਅੰਦਰ ਸਾਡੇ ਵਾਸਤੇ ਬਹੁਤ ਵੱਡੀ ਜੋ ਹੈ ਉਹ ਮਿਸਾਲ ਖੜੀ ਕੀਤੀ ਹੈ। ਗੁਰੂ ਪਿਆਰ ਵਾਲਿਓ, ਭਾਈ ਕਨ੍ਹੱਈਆ ਜੀ ਨੇ ਗੁਰਬਾਣੀ ਦੀ ਰੋਸ਼ਨੀ 'ਚ ਸੇਵਾ ਕਰਕੇ ਦੁਸ਼ਮਣੀ ਜੋ ਹੈ ਉਹ ਮਾਰਨੀ ਦੱਸੀ ਹੈ। ਅਸੀਂ ਉਹਨਾਂ ਦੇ ਨਾਂ ਤੇ ਕਿੰਨੀਆਂ ਜਥੇਬੰਦੀਆਂ ਬਣਾ ਕੇ, ਅਤੇ ਫਿਰ ਉਹ ਜਥੇਬੰਦੀਆਂ ਜੇਕਰ ਆਪਸੀ ਵਿਰੋਧ ਦੇ ਵਿੱਚ ਨੇ, ਆਪਸ ਦੇ ਵਿੱਚ ਸਾਂਝ ਕੋਈ ਨਹੀਂ, ਤਾਂ ਫਿਰ ਕੇਵਲ ਉਹਨਾਂ ਦੇ ਨਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਦੀ ਸਪਿਰਿਟ, ਉਹਨਾਂ ਦੇ ਸਿਧਾਂਤ, ਉਹਨਾਂ ਦੀ ਜੀਵਨ ਜਾਚ ਉਹ ਸਾਡੇ ਜੀਵਨ ਦੇ ਅੰਦਰ ਨਹੀਂ ਆਈ। ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਅਸੀਂ ਵਿਸ਼ਵ ਭਰ ਦੇ ਅੰਦਰ ਆਪਣੀ ਪਹਿਚਾਣ ਨਹੀਂ ਬਣਾ ਸਕੇ, ਉਹਦੀ ਇੱਕ ਮਿਸਾਲ ਮੈਂ ਦੇਣ ਦਾ ਯਤਨ ਕਰਾਂਗਾ ਕਿ ਸਰੂਪ ਸਿੰਘ ਜੀ ਅਲੱਗ ਕਹਿੰਦੇ ਨੇ, ਮੈਂ ਸਵਿਟਜ਼ਰਲੈਂਡ ਦੀ ਧਰਤੀ ਦੇ ਉੱਤੇ ਗਿਆ। ਜਦੋਂ ਮੈਂ ਸਵਿਟਜ਼ਰਲੈਂਡ ਦੇ ਵਿੱਚ ਸਫ਼ਰ ਕਰ ਰਿਹਾ ਸੀ ਗੱਡੀ ਦੇ ਵਿੱਚ, ਤਾਂ ਮੇਰੇ ਨਾਲ ਸੀਟ ਦੇ ਉੱਤੇ ਕੋਈ ਨਹੀਂ ਸੀ, ਮੇਰੇ ਸਾਹਮਣੇ ਇੱਕ ਗੋਰਾ ਸੀਟ ਦੇ ਉੱਤੇ ਇਕੱਲਾ ਬੈਠਾ ਸੀ। ਉਹ ਕਹਿੰਦੇ ਨੇ ਮੈਂ ਉਸ ਗੋਰੇ ਦੇ ਕੋਲ ਚਲਾ ਗਿਆ ਇਸ ਭਾਵਨਾ ਦੇ ਨਾਲ ਕਿ ਰਸਤੇ ਦੇ ਵਿੱਚ ਇਹਦੇ ਨਾਲ ਗੱਲਬਾਤ ਕਰਾਂਗਾ ਤੇ ਕੁਝ ਸਫ਼ਰ ਜੋ ਹੈ ਉਹ ਚੰਗਾ ਨਿਕਲ ਜਾਵੇਗਾ। ਉਹ ਕਹਿੰਦੇ ਜਦੋਂ ਮੈਂ ਜਾ ਕੇ ਉਸ ਦੇ ਨਾਲ ਬੈਠਾ, ਮੈਂ ਉਸ ਨੂੰ ਵਿਸ਼ ਕੀਤੀ ਤੇ ਮੈਂ ਉਸ ਨੂੰ ਪੁੱਛਿਆ ਕਿ ਮੈਨੂੰ ਸਵਿਟਜ਼ਰਲੈਂਡ ਦੀ ਕੋਈ ਖੂਬੀ ਦੱਸ। ਤੇ ਉਹ ਕਹਿਣ ਲੱਗਾ, ਮਿਸਟਰ ਸਿੰਘ, ਜੇਕਰ ਤੂੰ ਮੇਰੇ ਤੋਂ ਸਵਿਟਜ਼ਰਲੈਂਡ ਦੀ ਖੂਬੀ ਪੁੱਛਦਾ ਹੈ ਤੇ ਜੇਕਰ ਤੂੰ ਮੇਰੇ ਤੋਂ ਪੁੱਛਦਾ ਹੈ ਤਾਂ ਮੈਂ ਤੈਨੂੰ ਇਹ ਗੱਲ ਕਦੀ ਵੀ ਦੱਸਣ ਵਾਸਤੇ ਰਾਜ਼ੀ ਨਹੀਂ ਕਿ ਸਵਿਟਜ਼ਰਲੈਂਡ ਦੀ ਇਹ ਖੂਬੀ ਹੈ ਕਿ ਇਸ ਨੇ ਸੰਸਾਰ ਭਰ ਦੇ ਅੰਦਰ ਸਭ ਤੋਂ ਵਧੀਆ ਘੜੀਆਂ ਬਣਾਈਆਂ, ਸਭ ਤੋਂ ਵਧੀਆ ਘੜੀਆਂ ਦਾ ਨਿਰਮਾਤਾ ਸਵਿਟਜ਼ਰਲੈਂਡ ਹੈ। ਮੈਂ ਤੈਨੂੰ ਸਵਿਟਜ਼ਰਲੈਂਡ ਦੀ ਇਹ ਖੂਬੀ ਵੀ ਨਹੀਂ ਦੱਸਣ ਨੂੰ ਤਿਆਰ ਕਿ ਸਵਿਟਜ਼ਰਲੈਂਡ ਦੇ ਅੰਦਰ ਫੌਜ ਦੀ ਗਿਣਤੀ ਅਧਿਆਪਕਾਂ ਤੋਂ 1/3 ਹੈ। ਭਾਵ ਇੱਥੇ ਇਤਨਾ ਅਮਨ ਹੈ, ਇਤਨਾ ਅਮਨ ਹੈ ਕਿ ਇੱਥੇ ਅਧਿਆਪਕ ਜ਼ਿਆਦਾ ਨੇ, ਫੌਜ ਘੱਟ ਹੈ। ਕਹਿਣ ਲੱਗੇ ਮੈਂ ਤੈਨੂੰ ਸਵਿਟਜ਼ਰਲੈਂਡ ਦੀ ਤੀਜੀ ਇਹ ਖੂਬੀ ਵੀ ਦੱਸਣ ਨੂੰ ਤਿਆਰ ਨਹੀਂ ਕਿ ਨੈਸ਼ਨਲ ਸਿਕਿਉਰਿਟੀ ਕੌਂਸਲ ਦੇ ਬਣਨ ਤੋਂ ਪਹਿਲਾਂ, UN ਦੀ ਹੋਣ ਤੋਂ ਪਹਿਲਾਂ ਜਿੰਨੇ ਵੀ ਵਿਸ਼ਵ ਦੇ ਸ਼ਾਂਤੀ ਸਮਝੌਤੇ ਹੋਏ ਨੇ ਉਹ ਸਵਿਟਜ਼ਰਲੈਂਡ ਦੀ ਧਰਤੀ ਤੇ ਹੋਏ ਨੇ। ਕਿ ਭਾਵੇਂ ਇਤਨਾ ਸ਼ਾਂਤੀ ਵਾਲਾ ਜੋ ਹੈ ਉਹ ਦੇਸ਼ ਹੈ, ਇੱਥੇ ਦੇ ਕਾਮਿਆਂ ਦੀ ਬਹੁਤ ਸਿਫਤਾਂ ਨੇ, ਪਰ ਮੈਨੂੰ ਮਾਣ ਤੇ ਫਖਰ ਜੇ ਕਿਤੇ ਸਵਿਟਜ਼ਰਲੈਂਡ ਤੇ ਹੈ ਉਹ ਇਸ ਗੱਲ ਤੇ ਹੈ ਕਿ 18ਵੀਂ ਸਦੀ ਦੇ ਅੰਦਰ ਇਸ ਦੇ ਇੱਕ ਛੋਟੇ ਜਿਹੇ ਟਾਪੂ ਤੋਂ ਇੱਕ ਵਿਅਕਤੀ ਦਾ ਜਨਮ ਹੋਇਆ, ਜੀਨ ਹੈਨਰੀ ਦਾ। ਮੈਨੂੰ ਉਸ ਦੇ ਉੱਤੇ ਮਾਣ ਹੈ। ਉਸ ਉਹਨਾਂ ਨੇ ਪੁੱਛਿਆ ਉਸ ਦੇ ਉੱਤੇ ਕਿਸ ਗੱਲ ਦਾ ਮਾਣ ਹੈ? ਸਰੂਪ ਸਿੰਘ ਜੀ ਅਲੱਗ ਕਹਿੰਦੇ ਨੇ, ਮੈਂ ਪੁੱਛਿਆ ਕਿਸ ਗੱਲ ਦਾ ਮਾਣ ਹੈ? ਕਹਿਣ ਲੱਗੇ ਉਸ ਤੇ ਇਸ ਗੱਲ ਤੇ ਮਾਣ ਹੈ ਕਿ ਜੀਨ ਹੈਨਰੀ ਨੇ ਇੱਕ ਛੋਟੇ ਜਿਹੇ ਸਵਿਟਜ਼ਰਲੈਂਡ ਦੇ ਟਾਪੂ ਤੋਂ ਉੱਠ ਕੇ ਵਿਸ਼ਵ ਯੁੱਧ ਤੋਂ ਬਾਅਦ ਵਿਸ਼ਵ ਯੁੱਧ ਵਿੱਚ ਲੋਕਾਂ ਦੀ ਹਾਲਤ ਦੇਖ ਕੇ ਉਸਨੇ ਇੱਕ ਸੰਸਥਾ ਨੂੰ ਜਨਮ ਦਿੱਤਾ ਜੋ ਜੰਗਾਂ ਦੇ ਵਿੱਚ, ਯੁੱਧਾਂ ਦੇ ਵਿੱਚ ਜਾ ਕੇ ਜੋ ਉਹਨਾਂ ਲੋਕਾਂ ਦੇ ਉੱਤੇ ਉਸ ਵੇਲੇ ਜੋ ਜ਼ਰੂਰਤਮੰਦ ਬਣਦੇ ਨੇ, ਕੋਈ ਜ਼ਖਮੀ ਹੁੰਦੇ ਨੇ, ਕਿਸੇ ਨੂੰ ਜੋ ਹੈ ਖਾਣ ਦੀ ਜ਼ਰੂਰਤ ਹੈ, ਘਰ ਘਾਟ ਉਜੜ ਜਾਂਦੇ ਨੇ, ਉਹਨਾਂ ਦੀ ਮਦਦ ਕਰਦੇ ਨੇ। ਉਹ ਜੋ
संस्था बनी है रेड क्रॉस की, वह उसका जन्मदाता है। वह किसी भी थान के उ संस्था जा सकती है, वह लोगों की मदद कर सकती है। मैनू माण है कि मेरे देश के एक नागरिक ने इतना वड्डा काम जो है मनुखता वास्ते किया। सरूप सिंह जी अलग कहते हैं, मैं उसको कहा नहीं, रेड क्रॉस का जन्मदाता जीन हैनरी नहीं। किहड़े सन की गल करदा है? उन्हें कहा यह 18वीं सदी की गल है भाई, मैं 18वीं सदी की गल कर रहा हाँ। 18वीं सदी के अंदर? कहन लगे नहीं भाई, मैं 18वीं सदी के अंदर शायद वह जन्म होया। कह लगा यह विश्व युद्ध के बाद की गल कर रहा। वह कहते नहीं भाई, मैं तेन सच दसदा, रेड क्रॉस का जन्मदाता मेरे सतगुरां तो सीध लैके भाई कन्हैया है। कह लगा वह किहड़े समय च होया? उन्होंने कहा वह 1647 के अंदर उन्होंने जन्म होया। कह लगा कमाल है। तो कह लगे उन्होंने 1700 के जो आनंदपुर की पावन धरती के उत्ते जंगा युद्धों का समा सी, उस 17वीं सदी के मैदान जंग के अंदर जख्मियों को पानी पिला के, उन्होंने मलम पट्टी ला के, उन्होंने सेवा करके वो इतिहास बनाया, मनुखता की सेवा की। सच दे विच रेड क्रॉस का जन्म उत्थों शुरू होया। रेड क्रॉस का वो बानी है, रेड क्रॉस उसने शुरू की। उस बंदे की जो सी अंदर क्रियास्ती वध गई, उसने भाई कन्हैया जी का इतिहास सुनिया, गुरु पातशाह का इतिहास सुनिया, सिखां दियां मनुखता प्रति होर जो कुरबानियां सन उन्होंने सुनिया। तो भाई कन्हैया जी के इतिहास को सुन के उन्हें सवाल किया कि यह गल सच है? जो तो सरूप सिंह जी अलग कहते हैं, मैंने कहा बिल्कुल सच है, इतिहास है। साडिया जितनिया संस्थावां अज मनुखता के भले के वास्ते सेवा कर रही ने, यह गुरु की बख्शिश, गुरु का सिद्धांत है, सेध भाई कन्हैया जी के जीवन तो है। कह लगा यह धर्म रह कितने रहा है? इसे प्लैनट के उत्ते है, इसे धरती के उत्ते है, या कित होर किसी होर सौर मंडल च है? सरूप सिंह जी अलग कह लगे ये इतने ही है, इसका जन्म जो है पंजाब के अंदर, भारत के अंदर होया है। अज विश्व के लगभग हर देशों के अंदर इस धर्म के अनुयायी तुहानू लभणगे। ते सरूप सिंह जी अलग कहते हैं, उन्हें सिर के अपने मत्थे ते हाथ रख के कहा तुसी मनुखता दे नाल धोखा कर रहे हो, तुसी इंसानियत दे नाल धोखा कर रहे हो। कहन लगे तुसी मनुखता ते इंसानियत नाल तां धोखा कीता ही कीता है, तुसी अपनी कौम दे भी सक्के नहीं, तुसी अपने फलसफे दे भी सक्के नहीं, तुसी अपने सिद्धांत दे भी सक्के नहीं, तुसी अपने गुरु दे भी सक्के नहीं। शायद अज सानू उस उलामे वाल जरूर झात मारनी चाहती है। कोशिश करिए उस महान गुरसिख भाई कन्हैया जी के जीवन तो सीध लैण दा यतन करिए, जिन्होंने अपने जीवन के अंदर सतगुरु पातशाह जी के पावन जो बचन सन उन्होंने सच करके कमाया। अज भी असं देख रहे हैं, मैं बेनती जरूर करांगा कि जिवें पुरातन हवालिया में लभदा है कि जिवें सिखां नूं पानी पिला रहा सी उस तरह तुरकां नूं पिला रहा सी, लेकिन पहला सिखां नूं भी पिलाण की मिसाल लभदी है। मैं बेनती जरूर करांगा कि आओ कोशिश करिए, असी सेवा ते सिमरन, नाम जपना, किरत करना, वंड छकना, गुरसिखी के तीन मुढ़ले असूल ने। सिखा ने सेवा बहुत कर रहे हैं विश्व सारे दे अंदर, जो नामना सिखा ने करोना काल दे विच कमाया, जो नामना सिखा ने जो दुनिया के अंदर जंग ते युद्ध छिड़े हुए उन्होंने थावां ते कमाया, जो सिखा ने नामना जो है काल पीड़ित इलाकों के अंदर कमाया जिथे सिखा का नामो निशान ही नहीं, अफरीका वर्गिया धरतियों के अंदर उत्थे जा जाके जो ये साउथ अफरीका के इलाके उन्होंने जंगलों के जंगा युद्धों में जिथे सिखा का कोई लेना देना ही नहीं, जो नामना सिख उत्थे कमा रहे हैं, जो सिखा ने करोना काल च कमाया, नोटबंदी च कमाया, थां थां के उत्ते जो सिख सेवा कर रहे हैं, इन्हों का कोई सानी नहीं। किरत भी सिख कर रहे हैं, किरत करके अपने उस कमाई चो दुनिया नूं दी जाके जरूरत भी पूरी करते हैं। नाम जपना सिख का जीवन का मुढ़ला फर्ज है, उस पासे वाल भी ध्यान दिता जाए। पर मैं एक बेनती जरूर करांगा कि जिथे असी मनुखता की दुनिया की सेवा कर रहे हाँ, उत्थे पहला अपने घर की भी संभाल करिए, अपने घर के अंदर भी जरूरतमंद हो सकते हैं। मैं इस गल की कोई किसी किस्म की यह नहीं कह रहा, ना ही इस गल की हामी भरदा कि सिखा अपना सेवा वाला संकल्प छड़ देना चाहिए। यह तो सतगुरु नानक पातशाह तो चलिया, तीजे पातशाह ने हुक्म कर दिता इसी कि भाई थोड़े लंगर के कोई लंगर छकन तो बिना जा नहीं सकता। दुश्मन ने भी साड़ी मिसाल दिती सी कि जब किछ तैयार करती तखाने,
ਦੇਤ ਆਵਾਜ਼ਾ ਭੁੱਖਾ ਕੋਈ ਆਵੋ ਦੇਗ ਤਿਆਰ ਗੁਰ ਹੋਈ ਉਸ ਸਮੇਂ ਵੈਰੀ ਕੇ ਨਾ ਆਵੈ ਪਰਮ ਮੀਤ ਸਮਤਾ ਹੀ ਛਕਾਵੈ ਵੈਰੀ ਮਿੱਤਰ ਕੋ ਸਮਦੇ ਹੈ ਜੇ ਬਚੈ ਤਾਂ ਪਾਛੈ ਆਪ ਖਲੈ ਹੈ ਨਹੀਂ ਤੋ ਲੰਗਰ ਮਸਤ ਬਤੈ ਹੈ ਕਿ ਜਦੋਂ ਤਿਆਰ ਕਰਦੇ ਨੇ ਖਾਣ ਦੇ ਵਾਸਤੇ ਆਵਾਜ਼ ਮਾਰਦੇ ਨੇ ਦਿਨ ਨੂੰ ਜੰਗ ਦੇ ਅੰਦਰ ਜੂਝ ਰਹੇ ਸਨ ਲੰਗਰ ਤਿਆਰ ਹੋ ਗਿਆ ਆਵਾਜ਼ਾਂ ਮਾਰਿਆ ਕਿ ਕੋਈ ਭੁੱਖਾ ਭਾਣਾ ਹੈ ਆਓ ਭਾਈ ਲੰਗਰ ਛਕ ਲਓ ਉਸ ਵੇਲੇ ਦਿਨ ਨੂੰ ਜੂਝਣ ਵਾਲਾ ਦੁਸ਼ਮਣ ਵੀ ਆ ਜਾਵੇ ਉਹਨੂੰ ਵੀ ਖਵਾਉਂਦੇ ਸਨ ਪਰਮ ਮਿੱਤਰ ਦੀ ਤਰ੍ਹਾਂ ਖਵਾਉਂਦੇ ਸਨ ਦੋਸਤ ਦੀ ਤਰ੍ਹਾਂ ਬਿਠਾ ਕੇ ਖਵਾਉਂਦੇ ਸਨ ਬਰਾਬਰ ਦਿੰਦੇ ਸਨ ਤੇ ਫਿਰ ਕੁਝ ਬਚ ਜਾਵੇ ਤੇ ਆਪ ਖਾਂਦੇ ਸਨ ਨਹੀਂ ਤਾਂ ਕਹਿੰਦੇ ਸਨ ਲੰਗਰ ਮਸਤ ਹੈ ਫਿਰ ਭੁੱਖੇ ਭਾਣੇ ਸਵੇਰੇ ਜੂਝਣ ਵਾਸਤੇ ਤਿਆਰ ਹਨ ਪਰ ਮਨੁੱਖਤਾ ਦੀ ਸੇਵਾ ਦਾ ਇਤਨਾ ਚਾਅ ਸੀ ਕਿ ਦੁਸ਼ਮਣ ਨੂੰ ਵੀ ਖਵਾਉਂਦੇ ਸਨ ਅੱਜ ਵੀ ਅਸੀਂ ਦੇਖਿਆ ਕਿ ਕਿਸਾਨੀ ਮੋਰਚੇ ਦੇ ਅੰਦਰ ਡਾਂਗਾਂ ਵਰਾਉਣ ਵਾਲਿਆਂ ਨੂੰ ਨਾਲ ਡਾਂਗਾਂ ਖਾਧੀਆਂ ਹੋਈਆਂ ਨੇ ਸਰੀਰ ਦੇ ਉੱਤੇ ਸਲਾਕਾਂ ਨੇ ਤੇ ਹੱਥਾਂ ਦੇ ਵਿੱਚ ਪਾਣੀ ਲੈ ਕੇ ਪਾਣੀ ਵੀ ਪਿਲਾਈ ਜਾ ਰਹੇ ਨੇ ਉੱਥੇ ਹੀ ਪੰਗਤ ਵੀ ਬਿਠਾ ਕੇ ਲੰਗਰ ਵੀ ਛਕਾਏ ਜਾ ਰਹੇ ਨੇ ਕਿਉਂਕਿ ਸਿੱਖ ਸਿਧਾਂਤਾਂ ਤੋਂ ਦੂਰ ਨਹੀਂ ਜਾ ਸਕਣਾ ਅਸੀਂ ਅੱਜ ਵੀ ਸੁਣ ਰਹੇ ਸਾਂ ਹੁਣ ਕਿ ਭਾਈ ਉਸੇ ਸੰਘਰਸ਼ ਦੇ ਅੰਦਰ ਸਿੱਖ ਜੋ ਨੇ ਉਹਨਾਂ ਦੇ ਉੱਤੇ ਪੈ ਰਹੇ ਨੇ ਮੁਸੀਬਤਾਂ ਝੱਲ ਰਹੇ ਨੇ ਤੇ ਦੂਜੇ ਪਾਸੇ ਉਹੀਓ ਫੋਰਸਿਸ ਜੋਣੀਆਂ ਜੋ ਨੇ ਗੁਰੂ ਘਰਾਂ ਦੇ ਵਿੱਚ ਲੰਗਰ ਵੀ ਛਕ ਰਹੀਆਂ ਸਿੱਖੀ ਦਾ ਸਿਧਾਂਤ ਹੈ ਪਰ ਮੈਂ ਇਹ ਬੇਨਤੀ ਜ਼ਰੂਰ ਕਰਾਂਗਾ ਕਿ ਭਾਈ ਆਪਣਿਆਂ ਦਾ ਵੀ ਪੱਖ ਪੂਰਿਆ ਜਾਵੇ ਆਪਣੇ ਜ਼ਰੂਰਤਮੰਦਾਂ ਨੂੰ ਵੀ ਉੱਚਾ ਚੁੱਕਣ ਦਾ ਯਤਨ ਕੀਤਾ ਜਾਵੇ ਜਿਨ੍ਹਾਂ ਬੱਚਿਆਂ ਦੇ ਕੋਲ ਵਿਦਿਆ ਨਹੀਂ ਉਹਨਾਂ ਦੇ ਵਿਦਿਆ ਦਾ ਪ੍ਰਬੰਧ ਕੀਤਾ ਜਾਵੇ ਜਿਨ੍ਹਾਂ ਘਰਾਂ ਦੇ ਉੱਤੇ ਛੱਤ ਨਹੀਂ ਉਹਨਾਂ ਦੇ ਘਰਾਂ ਦੇ ਉੱਤੇ ਛੱਤ ਪਾਈ ਜਾਵੇ ਜਿਨ੍ਹਾਂ ਦੇ ਕੋਲ ਖਾਣ ਪੀਣ ਵਾਸਤੇ ਕੁਝ ਨਹੀਂ ਉੱਥੇ ਜ਼ਰੂਰ ਪੁਜਾਇਆ ਜਾਵੇ ਮੈਂ ਜ਼ਰੂਰ ਬੇਨਤੀ ਕਰਾਂਗਾ ਕਿ ਸੰਘਰਸ਼ ਦਾ ਸੱਚ ਜੋ ਸਾਹਮਣੇ ਆ ਰਿਹਾ ਹੈ ਜੋ ਸੰਘਰਸ਼ ਤੇ ਸੰਤਾਪ ਪੰਜਾਬ ਦੀ ਧਰਤੀ ਦੇ ਉੱਤੇ ਤੇ ਹੋਰ ਥਾਵਾਂ ਦੇ ਉੱਤੇ ਸਿੱਖਾਂ ਨੇ ਹੰਢਾਇਆ ਹੈ ਉਸ ਸਮੇਂ ਦੀ ਜ਼ਾਲਮ ਸਰਕਾਰ ਦੇ ਨਾਲ ਓਪਰੇਸ਼ਨ ਬਲੂ ਸਟਾਰ ਤੋਂ ਬਾਅਦ ਜੋ ਸੰਘਰਸ਼ ਲਗਭਗ 10-12 ਵਰੇ ਚੱਲਿਆ ਉਸ ਤੋਂ ਪਹਿਲਾਂ ਜੋ ਮੁਸੀਬਤਾਂ ਝੱਲੀਆਂ ਨੇ ਉਹ ਪਰਿਵਾਰ ਅੱਜ ਅੱਤ ਦੀ ਤਰਸਯੋਗ ਹਾਲਤ ਵਿੱਚ ਹਨ ਉਹਨਾਂ ਦੀ ਸੰਭਾਲ ਕਰਨਾ ਵੀ ਸਿੱਖਾਂ ਦਾ ਫਰਜ਼ ਹੈ ਜੇ ਕਿਤੇ ਭਾਈ ਘਨੱਈਆ ਜੀ ਨੇ ਉਸ ਵੇਲੇ ਦੁਸ਼ਮਣਾਂ ਦੀ ਵੀ ਮਦਦ ਕੀਤੀ ਉਹਨਾਂ ਨੂੰ ਵੀ ਛਕਾਇਆ ਤੇ ਫਿਰ ਅੱਜ ਆਪਣੇ ਪੰਥ ਵਾਸਤੇ ਜੂਝਣ ਵਾਲਿਆਂ ਦੀ ਤਰਸਯੋਗ ਹਾਲਤ ਦੇ ਉੱਤੇ ਵੀ ਜ਼ਰੂਰ ਸਾਡੀਆਂ ਸੰਸਥਾਵਾਂ ਜ਼ਰੂਰ ਸਾਡੇ ਜੋ ਰਹਿਬਰ ਆਗੂ ਨੇ ਉਹਨਾਂ ਨੇ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਉਹਨਾਂ ਦੀ ਵੀ ਸਾਰ ਲਈ ਜਾ ਸਕੇ ਇਹ ਹੀ ਸੱਚ ਦੇ ਵਿੱਚ ਸੇਵਾ ਦਾ ਸੰਕਲਪ ਹੈ ਫਿਰ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਜੀਵਨ ਦੇ ਅੰਦਰ ਸੇਵਾ ਹੈ ਸਾਨੂੰ ਸਮਝ ਆ ਗਈ ਹੈ ਕਿ ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਹਿ ਬੈਸਰ ਪਈ ਹੈ ਬੋਲਦਿਆਂ ਜ਼ਰੂਰ ਵੱਧ ਕਰ ਲੱਗੇ ਨਿਕਲ ਗਏ ਹੋਣਗੇ ਹਰ ਮਹਾਨ ਗੁਰਸਿੱਖ ਦੀ ਸ਼ਖਸੀਅਤ ਇੰਨੀ ਮਹਾਨ ਹੈ ਉਹਦੇ ਅੰਦਰ ਗੁਰੂ ਆਪ ਵਰਤ ਰਿਹਾ ਹੈ ਉਹਨੇ ਗੁਰੂ ਸਿਧਾਂਤਾਂ ਦੀ ਕਮਾਈ ਕੀਤੀ ਹੋਈ ਹੈ ਕਿ ਉਹਨਾਂ ਦੀ ਜੀਵਨੀ ਨੂੰ ਕਥਨ ਕਰਨਾ ਵੱਸ ਦੀ ਗੱਲ ਨਹੀਂ ਹੋ ਸਕਦਾ ਇਨਸਾਫ਼ ਨਾ ਹੋ ਸਕਿਆ ਹੋਵੇ ਮੈਂ ਸਮੁੱਚੀ ਸੰਗਤ ਤੋਂ ਖਿਮਾ ਮੰਗਾਂਗਾ ਹੋਈ ਵੱਧ ਘੱਟ ਲਈ ਖਿਮਾ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।